PC24RETV ਦੇ ਅੱਜ ਦੇ ਪ੍ਰੋਗਰਾਮ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਤੁਹਾਡਾ ਹੋਸਟ ਫਾਲ ਚੀਮਾ। ਅਸੀਂ ਤੁਹਾਡੇ ਨਾਲ ਹੁਣ 1 ਘੰਟਾ ਕੁਝ ਰੋਚਕ ਜਾਣਕਾਰੀ ਪੇਸ਼ ਕਰਾਂਗੇ ਤੇ ਨਾਲ ਅਸੀਂ ਕੋਈ ਰੀਅਲ ਐਸਟੇਟ ਤੇ ਇਕਨੋਮੀ ਬਾਰੇ ਤੁਹਾਡੇ ਨਾਲ ਕੋਈ ਗੱਲਬਾਤ ਕਰਾਂਗੇ। ਤੁਹਾਡਾ ਕੋਈ ਸਵਾਲ ਜਵਾਬ ਹੋਏ ਸਾਡੇ ਨਾਲ, ਤੁਸੀਂ ਸਾਨੂੰ ਸਟੂਡੀਓ 'ਚ ਕਾਲ ਕਰ ਸਕਦੇ ਹੋ। ਸਾਡਾ ਫੋਨ ਨੰਬਰ 6078001518 ਹੈ ਜੀ। ਅਸੀਂ ਕੋਸ਼ਿਸ਼ ਕਰਾਂਗੇ ਨੰਬਰ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਦਈਏ। ਸਕਰੀਨ ਤੋਂ ਤੁਹਾਡੇ ਉੱਤੇ ਲਗਾ ਦਿੱਤਾ ਨੰਬਰ। ਅਸੀਂ ਵਿਲ ਸੂਨ ਰੀਓਰੀਐਂਟ ਦਾ ਲੋਕੇਸ਼ਨ, ਇਹਨੂੰ ਅਸੀਂ ਕਿੱਥੇ ਰੱਖਣਾ ਅਤੇ ਤੁਹਾਡੇ ਨਾਲ ਅਸੀਂ ਕੁਝ ਜ਼ਰੂਰੀ ਅਤੇ ਵਧੀਆ ਜਾਣਕਾਰੀ ਤੁਹਾਡੇ ਨਾਲ ਲੈ ਕੇ ਆਵਾਂਗੇ। ਸਭ ਤੋਂ ਇੰਪੋਰਟੈਂਟ ਗੱਲ ਅਸੀਂ ਅੱਜ ਕਰਾਂਗੇ ਕਿ ਕਿਹੜੀ ਨੇਸ਼ਨ ਜਿਹੜੀ ਆ ਮੋਸਟ ਕਰਪਟ ਆ ਅਤੇ ਕਿਹੜੀ ਨੇਸ਼ਨ ਜਿਹੜੀ ਆ ਲੀਸਟ ਕਰਪਟ ਆ, ਇਹਦਾ ਮਾਪਦੰਡ ਕੀ ਹੈਗਾ। ਉਹਦੇ ਨਾਲ ਹੀ ਅਸੀਂ ਕੁਛ ਜਿਹੜੀ ਰੀਅਲ ਐਸਟੇਟ ਦੇ ਉੱਤੇ ਖਬਰਾਂ ਸਾਡੀਆਂ ਕੋਲ ਹੈਗੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜਿਨ੍ਹਾਂ ਦੇ ਵਿੱਚੋਂ ਅਸੀਂ ਕੋਈ ਜਿਹੜੀ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਸਾਡੇ ਸਾਹਮਣੇ ਅਸੀਂ ਲਿਸਟ ਬਣਾ ਕੇ ਰੱਖੀ ਹੈ। ਸਟੇਬਿਲਿਟੀ ਬਾਰੇ ਗੱਲ ਕਰਾਂਗੇ। ਇੰਡਸਟਰੀ ਦੇ ਵਿੱਚ ਜਿਹੜੀ ਸਟੇਬਿਲਿਟੀ ਹੈ ਰੀਅਲ ਐਸਟੇਟ 'ਚ, ਉਹਦਾ ਕੀ ਹਿਸਾਬ ਕਿਤਾਬ ਅੰਕਿਆ ਜਾ ਰਿਹਾ। ਹਾਊਸਿੰਗ ਅਫੋਰਡੇਬਿਲਿਟੀ ਜਿਹੜਾ ਉਹਦਾ ਕੀ ਹਿਸਾਬ ਦਾ ਚੱਲ ਰਿਹਾ, ਲੋਕਾਂ ਦੀ ਕੀ ਚੱਲ ਰਹੀ ਹੈ। ਜਿਹੜੇ ਕੁਝ ਟਾਵਰ ਪ੍ਰਪੋਜ਼ ਕੀਤੇ ਜਾ ਰਹੇ ਆ ਵਾਟਰਲੂ ਦੇ ਵਿੱਚ, ਉਹਦੇ ਬਾਰੇ ਗੱਲਬਾਤ ਤੁਹਾਡੇ ਨਾਲ ਕਰਾਂਗੇ। ਅਤੇ ਇੱਦਾਂ ਦੀ ਰੋਚਕ ਜਾਣਕਾਰੀ ਅਤੇ ਜ਼ਰੂਰੀ ਗੱਲਾਂ ਤੁਹਾਡੇ ਨਾਲ ਅਸੀਂ 1 ਘੰਟਾ ਕਰਾਂਗੇ। ਜੇ ਸਾਡੇ ਨਾਲ ਗੈਸਟ ਜੁੜੇ ਤਾਂ ਅਸੀਂ ਉਹਨਾਂ ਨੂੰ ਤੁਹਾਡੇ ਰੂਬਰੂ ਕਰਾਵਾਂਗੇ। ਅੱਜ ਸਰਵਜੀਤ ਨੇ ਆਉਣਾ ਸੀ ਪਰ ਉਹਨਾਂ ਦੀ ਤਬੀਅਤ ਪਤਾ ਲੱਗਿਆ ਠੀਕ ਨਹੀਂ ਆ ਸਕਦੇ। ਸੋ ਪ੍ਰੋਗਰਾਮ ਅੱਗੇ ਲੈ ਕੇ ਜਾਣ ਤੋਂ ਪਹਿਲਾਂ ਅਸੀਂ ਆਪਣੇ ਸਾਰੇ ਸਰੋਤਿਆਂ ਨੂੰ ਅਤੇ ਦਰਸ਼ਕਾਂ ਨੂੰ ਜਿਹੜੇ ਸਾਡਾ ਪ੍ਰੋਗਰਾਮ ਬੜੇ ਸ਼ਿੱਦਤ ਨਾਲ ਅਤੇ ਪਿਆਰ ਨਾਲ ਦੇਖਦੇ ਆ, ਉਹਨਾਂ ਦਾ ਅਸੀਂ ਲੱਖ ਲੱਖ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ। ਅਤੇ ਨਾਲ ਹੀ ਉਹਨਾਂ ਨੂੰ ਜੇ ਉਹਨਾਂ ਦਾ ਜਨਮ ਦਿਨ ਆ, ਸਾਲਗਿਰਾ, ਘਰ ਦੇ ਵਿੱਚ ਕੋਈ ਬੱਚੇ ਦਾ ਆਗਮਨ ਹੋਇਆ, ਆਪਣੇ ਘਰ ਦੀ ਕਲੋਜ਼ਿੰਗ ਕਰਵਾ ਚੁੱਕੇ ਆ, ਭਾਵੇਂ ਤੁਸੀਂ ਵੇਚਿਆ ਭਾਵੇਂ ਖਰੀਦਿਆ, ਇਹ ਦੋਨੇ ਹੀ ਬੜੇ ਅੱਜ ਕੱਲ੍ਹ ਇੰਪੋਰਟੈਂਟ ਗੱਲਾਂ ਹੋ ਗਈਆਂ ਜੀ, ਬੜੀਆਂ ਮੁਸ਼ਕਿਲ ਹੋ ਰਹੀਆਂ ਤੁਹਾਨੂੰ। ਅਸੀਂ ਉਹਦੇ ਕਰਕੇ ਅਤੇ ਨਾਲ ਹੀ ਜੇ ਤੁਸੀਂ ਆਪਣੀ ਆਮਦਨ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਸੁਰੱਖਿਅਤ ਕਰ ਲਿਆ, ਉਹਦੇ ਵਾਸਤੇ ਵੀ ਤੁਹਾਨੂੰ ਅਸੀਂ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ। ਪਰਮਾਤਮਾ ਤੁਹਾਨੂੰ ਇੱਦਾਂ ਹੀ ਖੁਸ਼ੀ ਖੇੜਾਂ ਦੇ ਵਿੱਚ ਲਿਪਤ ਰੱਖੇ ਅਤੇ ਤੁਸੀਂ ਤਰੱਕੀ ਦਰ ਤਰੱਕੀ ਕਰਦੇ ਰਹੋ। ਅਸੀਂ ਤੁਹਾਡੇ ਨਾਲ ਪਹਿਲਾਂ ਤਾਂ ਜਿਹੜੀ ਸਾਡੀ ਮੇਨ ਗੱਲ ਹੈਗੀ ਆ ਉਹ ਕਰਾਂਗੇ। ਉਹ ਜਿਹੜੀ ਗੱਲ ਸਾਡੀ ਹੈਗੀ ਆ ਉਹ ਇਹ ਹੈਗੀ ਆ ਕਿ ਡਿਸਓਨੈਸਟੀ ਜਿਹੜੀ ਹੈਗੀ ਆ ਜਾਂ ਕਰਪਸ਼ਨ ਜਿਹੜੀ ਹੈਗੀ ਆ ਉਹ ਕਿੱਦਾਂ ਮਾਪੀ ਜਾਂਦੀ ਹੈ ਅਤੇ ਕਿਹੜੀ ਨੇਸ਼ਨ ਜਿਹੜੀ ਹੈਗੀ ਆ ਉਹ ਅੱਜ ਦੀ ਡੇਟ ਦੇ ਵਿੱਚ ਹਾਈਟ 'ਤੇ ਆਈ। PC24RETV ਦੇ ਪ੍ਰੋਗਰਾਮ ਜਿਹੜੇ ਸੱਜਣ ਦੇਖ ਰਹੇ, ਅਸੀਂ ਇੱਕ ਵਾਰੀ ਫੇਰ ਉਹਨਾਂ ਦਾ ਸਵਾਗਤ ਕਰਦੇ ਹਾਂ ਆਪਣੇ ਪ੍ਰੋਗਰਾਮ ਦੇ ਵਿੱਚ। ਅਤੇ ਨਾਲ ਹੀ ਅਸੀਂ ਇੱਕ ਵਾਰੀ ਫੇਰ ਉਹਨਾਂ ਸਾਰੇ ਦਰਸ਼ਕਾਂ ਨੂੰ ਜਿਨ੍ਹਾਂ ਦੇ ਅੱਜ ਜਨਮ ਦਿਹਾੜੇ ਹੈ, ਸਾਲਗਿਰਾ ਮਨਾਈ ਜਾ ਰਹੀ ਹੈ, ਜਿਨ੍ਹਾਂ ਦੇ ਘਰ ਬੱਚੇ ਦਾ ਆਗਮਨ ਹੋਇਆ, ਜਿਨ੍ਹਾਂ ਨੇ ਆਪਣੇ ਘਰ ਦੀ ਕਲੋਜ਼ਿੰਗ ਕਰਾ ਲਿੱਤੀ ਹੈ, ਜਿਨ੍ਹਾਂ ਨੇ ਆਪਣੀ ਆਮਦਨ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਨਾਲ ਸੁਰੱਖਿਅਤ ਕਰ ਲਿਆ, ਉਹਨਾਂ ਸਾਰਿਆਂ ਨੂੰ ਅਸੀਂ ਕਰੋੜ ਕਰੋੜ ਮੁਬਾਰਕਬਾਦ ਦੇਣੀ ਚਾਹਾਂਗੇ। ਸਾਡਾ ਸਾਰਾ ਹੀ ਅਦਾਰਾ PC24RETV ਦਾ ਤੁਹਾਡਾ ਸ਼ੁਕਰਗੁਜ਼ਾਰ ਹੈ ਅਤੇ ਤੁਹਾਡੀ ਖੁਸ਼ੀ ਦੇ ਵਿੱਚ ਸ਼ਾਮਲ ਹੈ। ਸੋ ਕਰਪਸ਼ਨ ਜਿਹੜੀ ਹੈ ਤੁਹਾਨੂੰ ਪਤਾ ਹੈ, ਇਹ ਜਿੱਥੇ ਜਿੱਥੇ ਇਨਸਾਨੀ ਫਿਤਰਤ ਹੈਗੀ ਆ ਉੱਥੇ ਉੱਥੇ ਹੈਗੀ ਆ, ਪਰ ਇਹਦੇ 'ਚ ਐਕਸੈਪਸ਼ਨਸ ਵੀ ਹੈਗੀ, ਕਿਉਂਕਿ ਇਹਦਾ ਜਿਹੜਾ ਲੈਵਲ ਆ ਉਹ ਕਿਤੇ ਘੱਟ ਆ ਕਿਤੇ ਵੱਧ ਹੈ। ਹੁਣ ਜਿੱਥੇ ਲੈਵਲ ਘੱਟ ਆ ਅਸੀਂ ਕਹਿੰਦੇ ਯਾਰ ਨੇਸ਼ਨ ਬੜੀ ਵਧੀਆ, ਜਿੱਥੇ ਬਹੁਤ ਜ਼ਿਆਦਾ ਉੱਥੇ ਤੁਸੀਂ ਜਾਣਦੇ ਹੋਏ ਵੀ ਡਰਦੇ ਹੋ। ਇਹ ਵੀ ਨਹੀਂ ਪਤਾ ਹੁੰਦਾ ਕਿ ਜੇ ਅਸੀਂ ਇੱਥੇ ਪੈਸੇ ਦੇ ਵੀ ਦਈਏ ਜਾਂ ਜੋ ਵੀ ਸਾਡੇ ਤੋਂ ਮੰਗਿਆ ਜਾ ਰਿਹਾ ਉਹਦੇ ਨਾਲ ਦੇ ਵੀ ਦਈਏ ਤਾਂ ਕੀ ਅਸੀਂ ਉਸ ਤੋਂ ਬਾਅਦ ਉਹ ਸਰਵਿਸ ਲੈ ਸਕਦੇ ਹਾਂ ਕਿ ਨਹੀਂ ਲੈ ਸਕਦੇ। ਸੋ ਇੱਕ ਮਾਪਦੰਡ ਕ੍ਰੀਏਟ ਕੀਤਾ ਗਿਆ, ਇੱਕ ਵੈਬਸਾਈਟ ਹੈ ਜੀ transparency.org। ਸੋ ਇਹ ਜਿਹੜਾ ਵੈਬਸਾਈਟ ਆ ਇਹਦੇ ਹਵਾਲੇ ਨਾਲ ਅਸੀਂ ਗੱਲਬਾਤ ਤੁਹਾਡੇ ਨਾਲ ਕਰਾਂਗੇ। transparency.org transparency.org। ਇਹਨੇ ਕੀ ਕੀਤਾ ਕਿ ਇਹਨੇ ਇੱਕ ਮਾਪਦੰਡ ਖੜਾ ਕਰ ਦਿੱਤਾ ਜਿਹਨੂੰ ਕਹਿੰਦੇ ਆ CPI। ਹੁਣ CPI 'ਤੇ ਆਪਾਂ ਰੋਜ਼ ਹੀ ਗੱਲ ਕਰਦੇ ਹਾਂ, ਜਿਹੜੀ ਕਿ ਸਾਡੇ ਇਨਫਲੇਸ਼ਨ ਦੇ ਨਾਲ ਕਨੈਕਟਡ
ਕੰਜ਼ਿਊਮਰ ਪ੍ਰਾਈਸ ਇੰਡੈਕਸ CPI, ਕਿੰਨੀ ਮਹਿੰਗਾਈ ਉੱਪਰ ਚਲੇਗੀ, ਕਿੰਨੀ ਥੱਲੇ ਆਏਗੀ, ਇਹ ਸਾਰਾ ਜਿਹੜਾ CPI ਦਾ ਡੇਟਾ ਸਾਨੂੰ ਦੱਸਦਾ। ਪਰ CPI ਡੇਟਾ ਜਿਹੜਾ ਇਹ transparency.org ਨੇ ਕੱਢਿਆ, ਉਹਦਾ ਮਤਲਬ ਹੈਗਾ ਜੀ ਹਾਂ, ਤੁਹਾਡੇ ਮਤਲਬ ਕੰਨ ਖੜੇ ਹੋ ਜਾਣੇ ਚਾਹੀਦੇ ਆ। ਉਹਦਾ ਮਤਲਬ ਹੈਗਾ ਜੀ ਕਰਪਸ਼ਨ ਪਰਸੈਪਸ਼ਨ ਇੰਡੈਕਸ CPI. So corruption perception index, it uses expert assessments and surveys to rank nations based upon their perceived level of corruption. How a common man feels about normal day-to-day items, कि कितना वो कर दे, कि हिसाब है. So it was launched somewhere in 1995. So CPI or Corruption Perception Index basically defines corruption as the misuse of public power for private benefit. ਅਸੀਂ ਵੀ ਇੰਡੀਆ ਜਦੋਂ ਕੰਮ ਕਰਦੇ ਸੀਗੇ ਤੇ ਅਸੀਂ ਵੀ ਸਰਕਾਰੀ ਗੱਡੀਆਂ ਆਪਣੇ ਕੰਮਾਂ ਲਈ ਯੂਜ਼ ਕਰਦੇ ਰਹੇ ਹਾਂ। ਬੜੇ ਅਫਸਰ ਜਿਹੜੇ ਆ ਯੂਜ਼ ਕਰਦੇ ਰਹੇ ਆ। ਉੱਥੇ ਇੱਕ ਨੋਰਮ ਆ, ਉੱਥੇ ਇੱਕ ਇਹ ਸਧਾਰਨ ਜੀ ਗੱਲ ਆ ਕਿ ਤੁਸੀਂ ਇੱਥੇ ਜਾ ਰਹੇ ਹੋ, ਹੰਸ ਭਾਜੀ ਵੈਲਕਮ ਟੂ ਦਾ ਬ੍ਰੌਡਕਾਸਟ ਸਰ, ਮੈਨੂੰ ਆਏ ਤੁਸੀਂ ਚਾਹੇ ਤਾਂ ਚਲੇ ਵੀ, ਇਹ ਲੱਗਦਾ ਪਤਾ ਹੀ ਨਹੀਂ ਲੱਗਿਆ। ਸੋ ਕਰਪਸ਼ਨ ਪਰਸੈਪਸ਼ਨ ਇੰਡੈਕਸ ਜਿਹੜਾ ਇਟ ਯੂਜ਼ਸ ਐਕਸਪਰਟ ਅਸੈਸਮੈਂਟਸ ਐਂਡ ਸਰਵੇਜ਼ ਟੂ ਰੈਂਕ ਕੰਟਰੀਜ਼ based upon their perceived level of corruption. So it was launched somewhere in 1995 and it defines corruption as the misuse of public power for private benefit. These days this has become a kind of norm for us. ਲੱਗਦਾ ਨਹੀਂ ਕੀ ਗੱਲ ਹੈ, ਔਖੀ ਸੌਖੀ ਠੀਕ ਹੈ ਯਾਰ, ਕਰਪਸ਼ਨ ਹੀ ਹੈ, ਕੋਈ ਗੱਲ ਨਹੀਂ। And sometimes we actually feel confident ਕਿ ਯਾਰ ਇਹਨੂੰ pay him something ਤੇ he will feel happy about that. ਸਾਨੂੰ ਤਸੱਲੀ ਹੁੰਦੀ ਕਿ we made some payment and our work will be done for sure, ਭਾਵੇਂ ਉਹ ਵਰਕ ਜਿਹੜਾ in normal course ਹੋ ਜਾਣਾ ਹੋਵੇ। So 2022 corruption perception index ਜਿਹੜਾ it was released in January 2023. So it ranked 180 countries, 180 ਕੰਟਰੀਆਂ ਨੂੰ CPI ਨੇ ਜਿਹੜਾ 2022 ਦਾ ਹੈਗਾ from 0 to 100 ਸਕੇਲ ਕੀਤਾ ਕਿ 0 ਤੋਂ ਲੈ ਕੇ 100 ਤੱਕ ਕੰਟਰੀ ਜਿਹੜੀ ਆ ਉਹ ਕਿੱਥੇ ਕਿੱਥੇ ਆਉਂਦੀ ਆ, ਤੇ ਜਿੰਨਾ ਸਕੋਰ ਘੱਟ ਓਨੀ ਕੰਟਰੀ ਕਰਪਟ। ਠੀਕ ਹੈ ਨਾ ਜੀ। ਸੋ ਪੁੱਠਾ ਕੰਮ ਹੈ ਜੀ ਇੱਥੇ, ਜਿੰਨਾ ਸਕੋਰ ਘੱਟ ਓਨੀ ਕਰਪਟ ਕੰਟਰੀ ਮੰਨੀ ਜਾਂਦੀ ਹੈ। ਜਿਹਦਾ ਸਕੋਰ 5 ਆ ਉਹ ਜ਼ਿਆਦਾ ਕਰਪਟ ਹੈ, ਜਿਹਦਾ ਸਕੋਰ 7 ਆ ਉਹ ਘੱਟ ਕਰਪਟ ਹੈ, ਜਿਹਦਾ ਸਕੋਰ 50 ਉਹ ਹੋਰ ਘੱਟ ਕਰਪਟ ਆ, ਇੱਦਾਂ ਅਪ ਟੂ 100। ਸੋ ਕਰਪਸ਼ਨ ਪਰਸੈਪਸ਼ਨ ਇੰਡੈਕਸ CPI ਇਨਫਲੇਸ਼ਨ ਦੇ ਨਾਲ ਇਹਨੂੰ ਜੋੜਦੇ ਜੇ ਇਹ ਡਿਫਰੈਂਟ ਸਟੋਰੀ ਹੋ ਗਈ ਹੈ। ਸੋ ਕਰਪਸ਼ਨ ਪਰਸੈਪਸ਼ਨ ਇੰਡੈਕਸ ਦੇ ਵਿੱਚ ਕੀ ਹੋਇਆ, ਉਹਨਾਂ ਦੀ ਜਿਹੜਾ ਡੇਟਾ ਹੈਗਾ ਉਹ ਇਹ ਡਿਸਕਸ ਕਰਦਾ, ਕਹਿੰਦਾ ਜਦ the top 3 most corrupt countries in 2022 as per their corruption perception index were Somalia. So Somalia ਦਾ ਜਿਹੜਾ CPI corruption perception index ਹੈਗਾ ਉਹ ਆਇਆ ਜੀ 12. Then comes Syria and South Sudan. ਉਹ ਟਾਈਡ ਹੈਗੀ ਹੈ ਜੀ at 13. Syria and Sudan. So ਦੇਖੋ ਇਹ ਤਿੰਨੇ S ਨਾਲ ਚੱਲ ਰਹੀਆਂ। So Somalia, Syria, Sudan number 2 ਤੇ ਹੈਗੇ ਆ, and then Venezuela which is at number 14. So ਜਿਹਦਾ corruption perception index 14 ਹੈ। So ਉਸ ਤੋਂ ਬਾਅਦ a separate 2023 best countries ranking from the US News, BAV Group and Wharton School listed Russia, Iran and Colombia as the top 3 most corrupt nations. So a 2023 ਦਾ by another organization ਜਿਹਦਾ ਨਾਮ ਹੈ from the US News, BAV Group and Wharton School, they listed Russia at number 1, Iran number 2 and Colombia as number 3 most corrupt nations.
So Pakistan has a corruption index of 31 and India is at 40. So it means India is less corrupt than Pakistan. So I do have some information here. The most honest country is Denmark. So Denmark has a corruption perception index of 90. ठीक है जी. Then comes Finland is the second most honest country as per the surveys, and then comes New Zealand, third ਦੇ ਉੱਤੇ. Canada is at number 14 in the list, and then the 14th the list from top, the best nations. So it 14th number ਤੇ ਆਂਦੀ ਹੈ Canada, ਜਿਹੜੀ Canada nation ਹੈ. So Canada 14ਵੇਂ number ਤੇ ਹੈ. Then the UK comes at number 19. So we are still better than the UK, and then comes the USA, which trails at number 24. So a corruption perception index हैगा. Then I do have some more information about other countries in this group. So let me just get that list here for you, and this is interesting news, and I would like to share more about that. So जी हाँ. So the top 10 most corrupt countries in the world. So I do have an image that I would like to share with you. So I guess that will be more self-explanatory. So give me one little second because I wasn't prepared for it, but I'm going to share it with you right now. So if you look at this image, this will share with you the top 10 nations, right? The highest one for corruption. So Somalia is the most corrupt country. Syria comes next. South Sudan is again at number 13. So this goes next. So let me slide this particular image on one side and I go on the other side, and we'll talk more about this. So if you are looking at this graphic at the moment, so this is what you have to look at. So let's do it together. Somalia number, the CPI ਜਿਹੜਾ 2020 ਦਾ ਉਹ ਹੈਗਾ ਜੀ ਆਪਣਾ ਸੋ ਉਹਦੇ ਹਿਸਾਬ ਨਾਲ 12ਵੇਂ ਨੰਬਰ ਤੇ ਆ, ਪਰ ਟਰਸਟ ਕਰਨਾ ਇਹ ਹਾਲੇ ਵੀ ਜਿਹੜੀ ਹੈ ਆਪਣਾ ਲੋਐਸਟ ਨੰਬਰ ਤੇ ਹੈ. ਕੋਈ ਵੀ ਹੈਵ ਕਰਪਸ਼ਨ perception index for 22 as well. So 22 ਦੇ ਉੱਤੇ, well, Somalia was beaten by no other countries, just Somalia, again at number 12. Then comes South Sudan. In 2022 the score is 12, and Syria, the score, not consumer, it is the corruption perception index is 14. ਸੋ 2014 ਦੇ ਵਿੱਚ ਇੰਡੀਆ ਦਾ ਜਿਹੜਾ ਸਕੋਰ ਸੀਗਾ ਉਹ 40 ਸੀ. 2022 ਦੇ ਵਿੱਚ ਵੀ, 21 ਦੇ ਵਿੱਚ ਵੀ ਤੇ 20 ਦੇ ਵਿੱਚ ਵੀ ਇਟ ਡਿਡਨਟ ਚੇਂਜ ਐਟ ਆਲ, ਸੇਮ ਦਾ ਸੇਮ ਰਿਹਾ. ਸੋ ਜਿਹੜੀ ਟਾਪ ਮੋਸਟ ਕੰਟਰੀ ਹੈਗੀ ਆ, ਆਈ ਆਲਰੇਡੀ ਸ਼ੇਅਰਡ ਵਿਦ ਯੂ, ਐਂਡ ਦੈਟ ਸਟਿਲ ਸਟੇਜ਼ ਡੈਨਮਾਰਕ. ਡੈਨਮਾਰਕ ਦਾ ਥੋੜ੍ਹਾ ਸਕੋਰ ਘਟਿਆ 2022 ਦੇ ਵਿੱਚ, from 90 it came down to 88. Finland also dropped slightly by 2 percent points. So corruption index ਜਿਹੜਾ ਹੈਗਾ 85 ਸੀਗਾ. So the top 5 nations you have on your screen, ਉਹ screen ਜਿਹੜੀ ਹੈ 2020 ਦੀ ਹੈ, ਪਰ ਇਸ ਵਕਤ ਜਿਹੜੀ ਹੈਗੀ ਆ I think the same as of now as well. Denmark, the best country. Finland, again the best. New Zealand, still better. 4th is Norway, 5th is Sweden. So these 5 countries are on the top. So what do you think about this information? Did you ever know that there is something called corruption perception index? I didn't know that. It was just a research that I did. So there are a couple of ways and means to understand this corruption perception index. I did some research on that and what it says, those methods, and it is really interesting to note.
One is CPI that we just spoke about, and another is Global Integrity Index, GII. This index assesses the systems in place to prevent corruption and promote integrity in various countries, focusing on anti-corruption mechanisms, government transparency and accountability. Then there is one World Justice Project, WJP, Rule of Law Index. So WJP Rule of Law Index measures how the rule of law is experienced and perceived by the general public worldwide. It covers factors such as constraints on government powers, absence of corruption, open government, and regulatory enforcement. And the last, number 4th, is Edelman Trust Barometer. While not focused solely on dishonesty, this annual survey measures the public's trust in 4 institutions: government, business, media, and NGOs. So trust levels can reflect perceptions of integrity and honesty within those institutions. So 4 measures to determine dishonesty at different levels. Number 1 was CPI, Corruption Perception Index, Global Integrity Index, World Justice Project, Rule of Law Index, Edelman Trust Barometer, ਜਿਹੜਾ ਕਿ 4 major institution study ਕਰਦਾ ਹੈ. So how did you like the information? I would love to hear your comments on this. So tell me, is this data useful to you or not? So second ਜਿਹੜੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹਾਂਗੇ ਉਹ ਕਰਨੀ ਚਾਹਾਂਗੇ ਜਿਹੜੀ ਕਿ ਅੱਜ ਕੱਲ੍ਹ ਬੜੀ ਗਰਮੀ ਫੜੀ ਹੋਈ ਹੈ ਜਿਹਨੇ ਬਰੈਂਪਟਨ ਦੇ ਵਿੱਚ, and it is called Residential Rental Licensing Pilot Project, ਵਾਰਡ ਨੰਬਰ 1, 3, 4, 5 and 7 ਜਿੱਥੇ ਇਹ ਅਪਲਾਈ ਕੀਤਾ ਗਿਆ। ਸੋ ਇਹਨਾਂ ਸਾਰੇ ਵਾਰਡਾਂ ਦੇ ਵਿੱਚ ਇਹਦੀ ਕੀ ਸਿਚੁਏਸ਼ਨ ਹੈਗੀ ਆ ਉਹਦੇ ਬਾਰੇ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ। ਜੀ ਹਾਂ, ਤੁਸੀਂ ਸਕਰੀਨ ਤੇ ਜੋ ਦੇਖ ਰਹੇ ਹੋ ਇਹ ਡਿਸਕਲੇਮਰ ਹੈ। We try to be very accurate and we trust the data is from very reliable sources, but we do not give any warranty or representation to accuracy at all. So do not base any opinion based on our information. So please make sure you carry out on your due diligence. So there are so many ways to find the corruption, but anyways, let's move forward. And the next thing that we want to talk about is Residential Rental Licensing Pilot Program, ਜਿਹੜਾ ਕਿ ਸ਼ੁਰੂ ਕੀਤਾ ਗਿਆ ਬਰੈਂਪਟਨ ਦੇ ਵਿੱਚ in order to handle so many complaints coming in from people living in the neighborhood of those houses which have been rented out against the zoning bylaws. If the house is owned as single family, but some people have changed it to multi-residential or rooming houses, not only those are illegal, they are imminent threat to the neighborhood as well. If they are semi houses, they are in violation of fire codes, building codes and whatnot. If they catch fire, adjacent homes are going to be damaged as well. Some innocent people may get punished for no fault of their own. Why? Because some homeowner or landlord was dishonest. We just talked about dishonesty, because they did not spend money to make sure the building is zoned properly, and they get an exemption from the city that we want to convert our single family into a rooming house. And they did not get any electrical safety authority inspection, and the result is the house does not comply with fire code, does not comply with building code, does not comply with electrical safety authority code, and then we are sitting on a time bomb. So if city wants to implement some enforcement that can get them acts before any of such unfortunate incidences happen, what is wrong in that?
Well, I think it should be implemented. But again, my statement will be taken against so many other people. So I will be cautious. The profession I am in, I don't want to antagonize or annoy any other people. So basically, there are people, and even those people who were protesting will understand that what I'm saying is correct. They may agree or disagree. But it is really important that properties were zoned for a reason. ਮੈਨੂੰ ਪੂਰਾ ਪਤਾ ਹੈ ਕਿ the rates are too high, the carrying cost is too difficult. I get all that. But what is law, right? And now people are asking to be educated about the law. And isn't zoning bylaw available everywhere? Whenever someone wants to buy an investment property, isn't it my job to understand what they want to do with the investment? And if your client tells you that, hey, listen, we want to buy this house, we know there are institutions around, and we would educational institution around, and we would love to rent to students, make more money off our investment, and isn't it my job to advise them against it? Saying, Mr. Buyer, I appreciate you telling me that, but this is the zoning at the moment. And if you do anything to the property, it will be conceived as zoning bylaw violation. You may be ticketed, or you may end up compromising the safety and security on life and content of the inhabitants. So what's wrong in that? Can we not do it? Rather, we just turn a blind eye to that situation, and I'm not saying everyone does it, but a few definitely do it. There are always those professionals in any industry who will not focus on any other thing other than their own money. That's okay. It happens. I am nobody to judge anyone, but this is what people tell us later, that our representative did not warn us about that. You work with the right person and they will definitely bring it up. They will send you the material, the way to get the zoning done. So now, these people who are crying foul of city, and I sympathize with them, I totally get it. They are in trouble. They should get some support. Don't take me wrong. So, by your comments, tell me how many of you think that residential rental licensing pilot program in Brampton is the correct one. You do not have to write too many comments. You will just say yay or nay to it, and I would be very happy that you responded. How many of you think the residential rental licensing program is the right program to control the population that can live in a house or in the city, because everything stresses our utilities? And how many think this is RRL is the wrong project? Without judgment, we are just talking and discussing and not fighting with each other. ਮੈਨੂੰ ਤੁਸੀਂ ਇਹ ਦੱਸੋ ਕਿ ਤੁਸੀਂ ਕੀ ਸੋਚਦੇ ਹੋ ਕਿ ਜਿਹੜਾ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਪਾਇਲਟ ਪ੍ਰੋਗਰਾਮ ਹੈਗਾ, ਇਹ ਠੀਕ ਹੈ ਕਿ ਗਲਤ ਹੈ? ਤੁਸੀਂ ਸਿਰਫ ਇਹਨਾਂ ਲਿਖਣਾ yes RRL is wrong, or no RRL is right, or yes RRL is right, or no RRL is wrong, and I would be grateful to you. So ਕਿਉਂਕਿ ਕਈ ਬੰਦੇ ਜਿਹੜੇ ਹੈ ਇਹਦੇ 'ਚ ਖੜੇ ਹੈ ਸਪੋਰਟ 'ਚ, ਕਈ ਇਹਦੇ ਅਗੇਂਸਟ ਖੜੇ ਹੈ. ਕਿਹੜੇ ਬੰਦੇ ਖੜੇ ਹੈ, ਕਿਹੜੇ ਅਗੇਂਸਟ ਹੈ? ਹੂ ਆਰ ਦੋਜ਼ ਪੀਪਲ ਹੂ ਆਰ ਪ੍ਰੋਟੈਸਟਿੰਗ? ਜਦੋਂ ਇਹ ਪ੍ਰੋਜੈਕਟ ਲਾਂਚ ਹੋਇਆ ਸੀਗਾ, ਇਹਦੇ ਬਾਰੇ ਕੋਈ 3-4 ਮਹੀਨੇ ਪਹਿਲਾਂ ਅਨਾਉਂਸਮੈਂਟ ਹੋਈ ਸੀਗੀ, ਉਦੋਂ ਕਿਉਂ ਨਹੀਂ ਸਿਟੀ ਨੂੰ ਨੱਥ ਪਾਈ ਗਈ? ਤੇ ਸਿਟੀ ਨੇ ਹੁਣ ਖੈਰ ਟੈਂਪਰੇਰੀ ਪੌਜ਼ ਤੇ ਕਰ ਦਿੱਤਾ, ਪਰ ਉਹਨਾਂ ਨੇ ਇਹ ਕਿਹਾ ਕਿ ਜੇ ਅਸੀਂ ਜੂਨ ਤੱਕ ਫੀ ਬੰਦ ਕਰ ਦਿਆਂਗੇ, and they probably are re-evaluating certain things which were valid points raised by some landlords through the protest recently. That's okay, fantastic. So I wish everything works in a way that makes neighborhood happy and there are no nuisances in the neighborhood. Noise is the biggest problem when you do not educate your tenants properly. And some people I have seen, they put clauses in where it says the tenant
agrees to respect the neighborhood. Yes, I know it's respect, not a binding line. But when you say respect, at least when you sign on the document, you undertake that yes, I will be considerate of neighborhoods. Simple. So when you do that, and trust me, it makes everyone happy. And people like the landlord who takes care of their neighbors. ਸੋ ਕਿੰਨੇ ਬੰਦੇ ਇਹ ਸੋਚਦੇ ਆ ਕਿ ਜਿਹੜਾ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਪਾਇਲਟ ਪ੍ਰੋਗਰਾਮ ਹੈ ਉਹ ਗਲਤ ਹੈ, ਇੱਕ ਠੀਕ ਹੈ। ਆਈ ਵੁੱਡ ਲਵ ਟੂ ਹੀਅਰ ਵਾਟ ਯੂ ਹੈਵ ਟੂ ਸੇ। ਸਟੂਡੀਓ ਫੋਨ ਨੰਬਰ ਜਿਹੜੇ ਹੈਗੇ ਆ ਸਾਡੇ 6478001518 or you can send me a message on my cell number 6473332273. I would be very happy to share that with you. So my phone number, if you want to call me, is 647-333-2273. Feel free to send me a shout. At this time, I cannot take a call, but after the studio hour, you can definitely call me. So if you want to call now, the studio phone numbers are 647-800-1518. And my name is Paul Chima. I'm just trying to understand what you think about this project. So this was a residential licensing pilot program initiated by a city. Which city do you live in, or do you have such program in your neighborhood? So I would be very curious to hear what you have to say, because sharing knowledge is what makes us be better. We are going to talk about stability in the housing market. So we'll take a little break, then we'll come back with the stability in real estate, and then we're also going to see what economists are saying about this. So stay tuned with PC24RETV. We'll be back after a quick short break. Are you thinking of selling your home? You are covered. From my experience of 14 plus years in the real estate industry, this is what I have come to know. There are three major concerns that any home seller would want their realtor to answer. Number one, how much is their home worth? Number two, how long will it take to sell their house? And number three, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get moving. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today. ਜੇ ਤੁਸੀਂ ਬ੍ਰਿਟਿਸ਼ ਕੋਲੰਬੀਆ ਵਿੱਚ ਕੋਈ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਹੋਵੇ ਤਾਂ ਅੱਜ ਹੀ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ ਨੂੰ 778-999-1531 ਤੇ ਸੰਪਰਕ ਕਰੋ।
ਉਹ ਐਬਟਸਫੋਰਡ, ਸਰੀ, ਕੋਕਿਟਲਮ, ਰਿਚਮੰਡ ਜਾਂ ਹੋਰ ਲਾਗ ਦੇ ਸ਼ਹਿਰਾਂ ਵਿੱਚ ਸੇਵਾਵਾਂ ਪ੍ਰਦਾਨ ਕਰਦੇ ਹਨ। ਇੱਕੋ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ 7789991531। Are you thinking of selling your home? You are covered. From my experience of 14 plus years in the real estate industry, this is what I have come to know. There are three major concerns that any home seller would want their realtor to answer. Number one, how much is their home worth? Number two, how long will it take to sell their house? And number three, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get moving. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today. ਜੇ ਤੁਸੀਂ ਬ੍ਰਿਟਿਸ਼ ਕੋਲੰਬੀਆ ਵਿੱਚ ਕੋਈ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਹੋਵੇ ਤਾਂ ਅੱਜ ਹੀ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ ਨੂੰ 7789991531 ਤੇ ਸੰਪਰਕ ਕਰੋ। ਉਹ ਐਬਟਸਫੋਰਡ, ਸਰੀ, ਕੋਕਿਟਲਮ, ਰਿਚਮੰਡ ਜਾਂ ਹੋਰ ਲਾਗ ਦੇ ਸ਼ਹਿਰਾਂ ਵਿੱਚ ਸੇਵਾਵਾਂ ਪ੍ਰਦਾਨ ਕਰਦੇ ਹਨ। ਇੱਕੋ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ 7789991531। PC24 RTV ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇੰਤਜ਼ਾਰ ਕਰਨ ਦਾ। ਤੇ ਅਸੀਂ ਗੱਲਾਂ ਕਰਕੇ ਹਟੇ ਹਾਂ ਕਰਪਸ਼ਨ ਪਰਸੈਪਸ਼ਨ ਇੰਡੈਕਸ ਦਾ, ਕਿਹੜੇ ਕੰਟਰੀ ਜਿਹੜੇ ਬਹੁਤ ਡਿਸਓਨੈਸਟ ਹੈਗੇ ਆ। ਤੇ ਅਸੀਂ ਤੁਹਾਨੂੰ ਸਵਾਲ ਪੁੱਛਿਆ ਕਿ ਜਿਹੜਾ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਪਾਇਲਟ ਪ੍ਰੋਜੈਕਟ ਹੈਗਾ ਬਰੈਂਪਟਨ ਦਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ। ਸੋ ਸਾਨੂੰ ਤੁਹਾਡੇ ਵਿਚਾਰਾਂ ਦਾ ਇੰਤਜ਼ਾਰ ਹੋਊਗਾ। ਵਿਚਾਰ ਦੇਣ ਵਾਸਤੇ ਤੁਸੀਂ ਸਾਨੂੰ ਟਿਕਟੋਕ 'ਤੇ ਜਾਂ ਕਿਸੇ ਵੀ ਹੋਰ ਪਲੇਟਫਾਰਮ 'ਤੇ ਜਿੱਥੇ ਸਾਡਾ ਪ੍ਰੋਗਰਾਮ ਇਸ ਵਕਤ ਦੇਖ ਰਹੇ ਹੋ ਉੱਥੇ ਸਾਨੂੰ ਮੈਸੇਜ ਕਰ ਸਕਦੇ ਹੋ ਐਂਡ ਵੀ ਵੁੱਡ ਲਵ ਟੂ ਰਿਸਪੌਂਡ ਟੂ ਯੂਰ ਮੈਸੇਜਿਸ। ਸੋ ਸਾਨੂੰ ਤੁਸੀਂ ਜਦੋਂ ਤੁਹਾਡਾ ਟਾਈਮ ਲੱਗਿਆ ਸਾਨੂੰ ਜ਼ਰੂਰ ਤੁਸੀਂ ਚੈਟ ਮੈਸੇਜ ਆਪਣਾ ਜ਼ਰੂਰ ਭੇਜ ਦਿਓ। ਅਸੀਂ ਗੱਲਬਾਤ ਕਰਦੇ ਹਾਂ ਰੀਅਲ ਸਟੇਟ ਦੀ। ਹਮੇਸ਼ਾ ਦੀ ਤਰ੍ਹਾਂ ਅਸੀਂ ਤੁਹਾਡੇ ਨਾਲ ਕੁਛ ਡੇਟਾ ਸ਼ੇਅਰ ਕਰਦੇ ਹਾਂ ਆਪਣਾ ਦੋ ਬੋਰਡ ਦੇ ਹਵਾਲੇ, ਇੱਕ ਇਟਸੋ ਸਿਸਟਮ ਦਾ ਤੇ ਇੱਕ ਟੋਰਾਂਟੋ ਰੀਜਨਲ ਰੀਅਲ ਸਟੇਟ ਬੋਰਡ ਦਾ ਡੇਟਾ ਤੁਹਾਡੇ ਨਾਲ ਅਸੀਂ ਹਮੇਸ਼ਾ ਸਾਂਝਾ ਕਰਦੇ ਹਾਂ। ਤੇ ਅੱਜ ਅਸੀਂ ਤੁਹਾਡੇ ਨਾਲ ਜਿਹੜਾ ਡੇਟਾ ਸਾਂਝਾ ਕਰਨਾ ਚਾਹਾਂਗੇ ਉਹ ਫਿਰ ਇਹਨਾਂ ਦੋਨਾਂ ਬੋਰਡਾਂ ਦਾ ਹੈਗਾ। ਸੋ ਅਸੀਂ ਇੱਕ ਕੁਇਕ ਮਿੰਟ ਲਵਾਂਗੇ ਤੁਹਾਡੇ ਨਾਲ ਇਹ ਡੇਟਾ ਸਾਂਝਾ ਕਰਨ ਵਾਸਤੇ। ਸਾਡੀ ਸਕਰੀਨ 'ਤੇ ਜੋ ਤੁਸੀਂ ਇਸ ਵਕਤ ਦੇਖ ਰਹੇ ਹੋ ਇਹ ਇਸ ਵਕਤ ਆਪਣਾ ਟੋਰਾਂਟੋ ਰੀਜਨਲ ਰੀਅਲ ਸਟੇਟ ਬੋਰਡ ਦਾ ਡੇਟਾ ਹੈਗਾ। ਇਹਦੇ ਹਿਸਾਬ ਨਾਲ ਜੇ ਤੁਸੀਂ ਨਜ਼ਰ ਮਾਰੋਗੇ ਤੇ ਅੱਜ ਇਸ ਵਕਤ 5 ਮਿੰਟ ਪਹਿਲਾਂ ਯਾਨੀ ਕਿ 7:02 ਤੱਕ ਜਿਹੜਾ ਮਾਰਕੀਟ ਜਿਹੜੀ ਚੱਲੀ ਹੈ ਟੋਰਾਂਟੋ ਰੀਜਨਲ ਰੀਅਲ ਸਟੇਟ ਬੋਰਡ ਦੇ ਅੰਡਰ ਜਿਹੜੇ ਗ੍ਰੇਟਰ ਟੋਰਾਂਟੋ ਏਰੀਆ ਆ ਜਾਂਦਾ। ਉਸ ਤੋਂ ਇਲਾਵਾ ਕੁਛ ਹੋਰ ਨੇੜੇ ਤੇੜੇ ਦੇ ਬੋਰਡ ਵੀ ਇਹਦੇ 'ਚ ਆ ਜਾਂਦੇ ਆ। ਤਾਂ 3-4 ਕੁ ਹੈਗੇ ਬੋਰਡ ਟੋਰਾਂਟੋ ਰੀਜਨਲ
ਰੀਅਲ ਸਟੇਟ ਬੋਰਡ ਤੋਂ ਇਲਾਵਾ ਜਿਹੜੇ ਇਹਦੇ ਅੰਡਰ ਕਵਰ ਹੁੰਦੇ ਆ। ਸੋ ਉਹਦੇ ਹਿਸਾਬ ਨਾਲ ਨਵੇਂ ਲਿਸਟਿੰਗਾਂ ਜਿਹੜੇ ਨੇ 361 ਆਈਆਂ ਨੇ ਮਾਰਕੀਟ ਤੇ 57 ਮਕਾਨਾਂ ਦੀਆਂ ਕੀਮਤਾਂ ਦੇ ਵਿੱਚ ਪ੍ਰਾਈਸ ਘਟਿਆ ਤੇ ਉੱਥੇ ਹੀ 15 ਮਕਾਨ ਉਹ ਨੇ ਜਿਨ੍ਹਾਂ ਨੇ ਆਪਣੇ ਕੀਮਤਾਂ ਦਾ ਜਿਹੜਾ ਕੀਮਤਾਂ ਵਧਾ ਦਿੱਤੀਆਂ, ਉਹਨਾਂ ਨੇ ਆਪਣੀਆਂ ਕੀਮਤਾਂ ਉੱਪਰ ਚੱਕ ਦਿੱਤੀਆਂ ਤੇ 150 ਮਕਾਨ ਜਿਹੜੇ ਆ ਅੱਜ 7 ਵਜੇ ਤੱਕ ਵਿਕ ਗਏ ਆ ਕੰਡੀਸ਼ਨਲ। ਮਤਲਬ ਹੈ ਕਿ ਇੱਥੇ ਫਾਈਨੈਂਸ ਦੀ ਇੰਸਪੈਕਸ਼ਨ ਦੀ ਜਾਂ ਹੋਰ ਵੀ ਜੋ ਲੱਤੀ ਫੱਤੀ ਕਲੌਜ਼ ਹੈਗੀ ਆ ਉਹ ਲੱਗ ਚੁੱਕੀ ਆ। ਉਹਦੇ ਬਾਅਦ ਆਪਾਂ ਗੱਲ ਕਰੀਏ ਜੀ ਮਕਾਨ ਜਿਹੜੇ ਵਿਕ ਗਏ ਆ, ਪੱਕੇ ਵਿਕ ਗਏ ਆ, ਮਤਲਬ ਕੋਈ ਕੰਡੀਸ਼ਨ ਨਹੀਂ ਹੈਗੀ ਉਹਨਾਂ ਉੱਤੇ, ਸਿਰਫ ਵਕੀਲ ਦੀ ਵੇਟ ਕੀਤੀ ਜਾ ਰਹੀ ਹੈ ਕਿ ਕਦੋਂ ਸੈਲਰ ਨੂੰ ਪੈਸੇ ਮਿਲਣਗੇ ਤੇ ਬਾਇਰ ਨੂੰ ਚਾਬੀਆਂ ਟ੍ਰਾਂਸਫਰ ਹੋਣਗੀਆਂ। ਮਤਲਬ ਕਿ ਲੈਂਡ ਰਜਿਸਟਰ ਦੇ ਵਿੱਚ ਜਿਹੜੀ ਉਹਦੀ ਮਲਕੀਤੀ ਆ, ਓਨਰਸ਼ਿਪ ਆ, ਉਹ ਸ਼ਿਫਟ ਹੋ ਜਾਏਗੀ। ਉਸ ਤੋਂ ਇਲਾਵਾ 35 ਮਕਾਨ ਜਿਹੜੇ ਆ ਉਹ ਮਾਰਕੀਟ ਤਾਂ ਲੱਗੇ ਆ ਪਰ ਸ਼ੋਇੰਗ ਜਿਹੜੀ ਆ ਉਹਦੀ ਬੰਦ ਕਰ ਦਿੱਤੀ ਗਈ ਆ। ਕਈ ਕਾਰਨ ਇਹਦੇ ਹੋ ਸਕਦੇ ਆ, ਜਿਹਦੇ 'ਚ ਕਿ ਕੋਈ ਰਿਪੇਅਰ ਹੋ ਸਕਦੀ ਮਕਾਨ ਦੀ, ਕੋਈ ਸੈਲਰ ਦੇ ਮਾਈਂਡ ਸੈਟ 'ਚ ਕੋਈ ਚੇਂਜ ਹੋ ਸਕਦਾ, ਕੋਈ ਫੀਡਬੈਕ ਆਈ ਹੈ ਉਹਦੇ ਕਰਕੇ ਕੁਝ ਕੰਮ ਕਰਾ ਰਹੇ ਆ ਤੇ ਕੋਈ 29 ਮਕਾਨ ਜਿਹੜੇ ਆ ਉਹ ਮਾਰਕੀਟ 'ਚੋਂ ਬਾਹਰ ਨਿਕਲ ਗਿਆ, ਨਹੀਂ ਵਿਕ ਸਕੇ। ਇਹ ਟੋਰਾਂਟੋ ਰੀਜਨਲ ਰੀਅਲ ਸਟੇਟ ਬੋਰਡ ਦਾ ਡੇਟਾ ਤੁਹਾਡੇ ਅੱਗੇ ਅਸੀਂ ਰੂਬਰੂ ਕੀਤਾ। ਉਸ ਤੋਂ ਬਾਅਦ ਜਿਹੜਾ ਦੂਜਾ ਡੇਟਾ ਅਸੀਂ ਤੁਹਾਡੇ ਅੱਗੇ ਲੈ ਕੇ ਆਵਾਂਗੇ ਜੀ, ਉਹ ਹੈਗਾ ਆਪਣਾ ਇਨਫੋਰਮੇਸ਼ਨ ਟੈਕਨੀਕਲ ਸਿਸਟਮਸ ਆਫ ontario। ਇਹਦੇ ਅੰਡਰ 19 ਐਸੋਸੀਏਸ਼ਨ/ਰੀਅਲ ਸਟੇਟ ਬੋਰਡਸ ਆਉਂਦੇ ਆ। ਇਹਦੇ ਹਿਸਾਬ ਨਾਲ ਜੇ ਦੇਖਾਂਗੇ ਆਪਾਂ ਤੇ 275 ਮਕਾਨ ਜਿਹੜੇ ਆ ਆਏ ਆ ਮਾਰਕੀਟ। ਦੇਖੋ ਕਿ ਟੋਰਾਂਟੋ ਰੀਜਨਲ ਰੀਅਲ ਸਟੇਟ ਬੋਰਡ ਦੇ ਵਿੱਚ 361 ਸੀਗੇ ਤੇ ਇਹਦੇ ਵਿੱਚ ਜਿਹੜੇ ਆਏ ਆ ਸਾਡੇ ਕੋਲ 275 ਆਏ ਆ। 29 ਮਕਾਨ ਜਿਹੜੇ ਆ ਉਹ ਵਾਪਸ ਆ ਗਏ। ਇਹਨਾਂ 'ਚੋਂ ਮਕਾਨ ਨੇ ਜਿਹੜੇ ਵਿਕ ਚੁੱਕੇ ਸੀਗੇ, ਅੱਗੇ ਨਹੀਂ ਮੂਵ ਕੀਤੇ, ਕੰਡੀਸ਼ਨਾਂ ਪੂਰੀਆਂ ਨਹੀਂ ਹੋਈਆਂ, ਵਾਪਸ ਆ ਗਏ। ਕੁਝ ਸਸਪੈਂਡ ਸੀਗੇ, ਉਹ ਵਾਪਸ ਆ ਗਏ। ਸੋ ਇਦਾਂ ਦਾ ਡੇਟਾ ਇਹਦੇ 'ਚ ਹੈਗਾ। 29 ਮਕਾਨ ਮੁੜ ਕੇ ਆਇਆ ਵਾਪਸ ਤੇ 157 ਮਕਾਨ ਵਿਕ ਗਏ ਆ ਪਰ ਸ਼ਰਤਾਂ ਉਹਨਾਂ 'ਤੇ ਲਾਗੂ ਨੇ, ਉਹ ਮੁੱਕਣਗੀਆਂ ਫਿਰ ਇਹ ਆਪਣਾ ਪੈਂਡਿੰਗ ਦੇ ਵਿੱਚ ਜਾਣਗੇ ਤੇ ਪੈਂਡਿੰਗ ਦੇ ਵਿੱਚ ਇਸ ਵਕਤ 154 ਮਕਾਨ ਬੈਠੇ ਆ। ਪੈਂਡਿੰਗ ਜਾਂ ਸੋਲਡ ਇੱਕੋ ਗੱਲ ਆ। ਸੋ ਇਹਦੇ 154 ਮਕਾਨ ਜਿਹੜੇ ਵਿਕੇ ਹੋਏ ਆ ਉਹਨਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਕਿ ਇਹ ਜਿਹੜੀ ਮਲਕੀਤੀ ਆ, ਓਨਰਸ਼ਿਪ ਆ, ਇਹ ਕਦੋਂ ਬਦਲੇਗੀ। 68 ਮਕਾਨਾਂ ਦੇ ਕੀਮਤਾਂ 'ਚ ਗਿਰਾਵਟ ਆਈ ਹੈ ਜਦਕਿ 6 ਮਕਾਨਾਂ ਨੇ ਆਪਣੇ ਕੀਮਤਾਂ ਨੂੰ ਉੱਪਰ ਚੱਕਿਆ ਤੇ 24 ਮਕਾਨ ਜਿਹੜੇ ਆ ਉਹ ਮਾਰਕੀਟ 'ਚੋਂ ਬਾਹਰ ਨਿਕਲ ਗਏ ਆਪਣੀ ਮਿਆਦ ਪੂਰੀ ਕਰਕੇ ਤੇ 9 ਮਕਾਨ ਜਿਹੜੇ ਆ ਉਹ ਇਸ ਵਕਤ ਦੇਖੇ ਨਹੀਂ ਜਾ ਸਕਦੇ ਕਿਉਂਕਿ ਉਹ ਸਸਪੈਂਡ ਕਰ ਦਿੱਤੇ ਗਏ ਆ। 96 ਮਕਾਨਾਂ ਦੀਆਂ ਲਿਸਟਿੰਗਾਂ ਜਾਂ ਪ੍ਰਾਪਰਟੀ ਦੀਆਂ ਲਿਸਟਿੰਗਾਂ ਉਹ ਨੇ ਜਿਹੜੀਆਂ ਕਿ ਸੈਲਰ ਦੇ ਵੱਲੋਂ ਤੇ ਬ੍ਰੋਕਰੇਜ ਦੇ ਵੱਲੋਂ ਕੈਂਸਲ ਕਰ ਦਿੱਤੀਆਂ ਗਈਆਂ ਵੀ ਤੇਰੀ ਮੇਰੀ ਜਿਹੜੀ ਆ ਯਾਰ ਇਹ ਟੁੱਟ ਗਈ ਹੈ, ਅਸੀਂ ਨਹੀਂ ਵੇਚਣਾ। ਇਹ ਡਾਟਾ ਤੁਹਾਨੂੰ ਕਿੱਦਾਂ ਲੱਗਿਆ ਸਾਨੂੰ ਜ਼ਰੂਰ ਦੱਸਿਓ। ਜੇ ਤੁਹਾਨੂੰ ਡਾਟਾ ਦੇ ਵਿੱਚ ਹੋਰ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਅਸੀਂ ਇੱਥੇ ਬੈਠੇ ਹਾਂ, ਤੁਹਾਨੂੰ ਜ਼ਰੂਰ ਅਸੀਂ ਡਾਟਾ ਜਿਹੜਾ ਮੁਹੱਈਆ ਕਰਾਉਣਾ ਚਾਹਾਂਗੇ। ਜਦੋਂ ਸਾਨੂੰ ਮਤਲਬ ਨੈਕਸਟ ਬ੍ਰੌਡਕਾਸਟ ਵਿੱਚ ਟਾਈਮ ਲੱਗਿਆ 100% ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ। ਸੋ ਅੱਗੇ ਵਧਦੇ ਹਾਂ ਆਪਣਾ ਪ੍ਰੋਗਰਾਮ ਦੇ ਵਿੱਚ ਰੀਅਲ ਸਟੇਟ ਤੇ ਮੌਰਗੇਜ ਨਿਊਜ਼ ਦੀ ਤੁਹਾਡੇ ਨਾਲ ਥੋੜ੍ਹੀ ਬਹੁਤੀ ਅਸੀਂ ਗੱਲਬਾਤ ਕਰਨੀ ਚਾਹਾਂਗੇ, ਜਿਹਦੇ 'ਚ ਕਿ ਅਸੀਂ ਮੋਟੀ ਗੱਲ ਇਹ ਕਰਾਂਗੇ ਕਿ ਜਿਹੜਾ ਰੀਅਲ ਸਟੇਟ ਦੇ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਜਿਹੜੀ ਸਟੇਬਿਲਿਟੀ ਹੈ ਉਹ ਮੁੜ ਆਉਗੀ ਵਾਪਸ। ਸਟੇਬਿਲਿਟੀ ਤੁਹਾਨੂੰ ਪਤਾ ਹੈ ਕਿ ਸਾਨੂੰ ਇਸ ਵਕਤ ਚਾਹੀਦੀ ਹੈ। ਸਟੇਬਿਲਿਟੀ ਨਾ ਹੋਣ ਕਰਕੇ ਸੈਲਰ ਤੇ ਬਾਇਰ ਸਾਰੇ ਕਨਫਿਊਜ਼ ਹੋਏ ਫਿਰਦੇ ਆ ਕਿ ਭਾਈ ਮਾਰਕੀਟ ਦਾ ਹੋ ਕੀ ਰਿਹਾ। ਇਹ ਜਿਹੜਾ ਊਂਠ ਆ ਰੀਅਲ ਸਟੇਟ ਮਾਰਕੀਟ ਦਾ, ਇਹ ਕਿਹੜੀ ਕਰਵਟ ਡਿੱਗੂਗਾ, ਇੱਧਰ ਮਰੂਗਾ ਕਿ ਇੱਧਰ ਮਰੂਗਾ, ਇਹਦੇ 'ਤੇ ਜ਼ੋਰ ਲੱਗਾ ਹੈ ਲੋਕਾਂ ਦਾ। ਸੋ ਸਟੇਬਿਲਿਟੀ ਇਜ਼ ਐਕਸਪੈਕਟਡ ਟੂ ਰਿਟਰਨ ਟੂ ਦੀ ਕੰਟਰੀਜ਼ ਹਾਊਸਿੰਗ ਮਾਰਕੀਟ ਦਿਸ ਈਅਰ as interest rates start falling, but from when we don't know yet. ਇਨੀਸ਼ੀਅਲੀ ਸੋਚਿਆ ਜਾ ਰਿਹਾ ਸੀਗਾ ਕਿ ਜਿਹੜੇ ਰੇਟ ਹੈਗੇ ਆ ਮਾਰਚ ਤੋਂ ਦੀ ਜਿਹੜੀ ਮਾਰਚ ਦੇ ਅਨਾਉਂਸਮੈਂਟ ਹੈਗੀ ਆ ਉਦੋਂ ਘਟਣਗੇ, ਪਰ ਹੁਣ ਅੰਦਾਜ਼ੇ ਇਹ ਲਗਾਏ ਜਾ ਰਹੇ ਕਿਉਂਕਿ ਜਿਹੜੀ ਇਨਫਲੇਸ਼ਨ ਦੀ ਫਿਗਰ ਜਿਹੜੀ ਆ ਉਹ ਦਸੰਬਰ ਦੀ ਹਾਈ ਆਈ ਸੀਗੀ ਤੇ ਇਸ ਕਰਕੇ ਕਿਹਾ ਜਾਂਦਾ ਕਿ ਜਿਹੜੇ ਰੇਟ ਹੈਗੇ ਆ ਹੁਣ ਇਹ ਜੂਨ ਨੂੰ ਪੁਸ਼ ਕਰ ਦਿੱਤੇ ਗਏ। ਜਿਹੜਾ ਪਹਿਲਾ ਕੱਟ ਦੇਖਣ ਨੂੰ ਮਿਲੂਗਾ
ਉਹ ਜੂਨ ਦਾ ਮਿਲੂਗਾ। ਪਰ ਸਾਨੂੰ ਇਸ ਬਾਰੇ ਇਹ ਵੀ ਪਤਾ ਹੈ ਕਿ ਅਨਐਮਪਲੋਇਮੈਂਟ ਰੇਟ ਵਧ ਰਿਹਾ ਤੇ ਜਿਹੜੀ ਲੋਕੀ ਜਿਹੜੇ ਹੈਗੇ ਰਿਸੈਸ਼ਨ ਨੂੰ ਮਹਿਸੂਸ ਕਰ ਰਹੇ। ਪੀਪਲ ਆਰ ਐਕਚੁਅਲੀ feeling the pressure of recession at this time. So stability is expected to return to the country's housing market this year as interest rates ease, but homeowners should not expect a return to the rollicking price gains of previous years. So ਜਿਹੜਾ insane price gain ਸੀਗਾ ਨਾ, ਉਹਦੀ ਕਹਿੰਦਾ ਸੀ ਉਮੀਦ ਨਾ ਕਰਿਓ, ਉਹ ਨਹੀਂ ਹੋਣ ਵਾਲਾ। ਪਰ ਇੰਨਾ ਜ਼ਰੂਰ ਹੈ ਕਿ ਜਿਹੜੇ ਰੇਟ ਘਟਣ ਕਰਕੇ ਥੋੜ੍ਹਾ ਜਿਹਾ ਜਿਹੜਾ ਪ੍ਰੈਸ਼ਰ ਹੈ ਲੋਕਾਂ ਦੇ ਦਿਮਾਗ ਤੋਂ ਜ਼ਰੂਰ ਘਟੇਗਾ। ਪਰ ਹੋਮ ਓਨਰ ਨੂੰ ਇਹ ਨਾ ਸੋਚ ਲਏ ਕਿ ਭਾਈ ਜੇ 25 ਬੇਸਿਸ ਪੁਆਇੰਟ ਰੇਟ ਗਿਆ ਤਾਂ ਮੇਰੇ ਮਕਾਨ ਦੀ ਕੀਮਤ ਜਿਹੜੀ ਹੈ 2 ਲੱਖ ਉੱਪਰ ਚਲੇਗੀ। ਇਟਸ ਨੋਟ ਗੋਇੰਗ ਟੂ ਹੈਪਨ। ਹਾਇਰ ਦੈਨ ਐਵਰੇਜ ਗੇਨਸ ਆਰ ਐਕਸਪੈਕਟਡ ਇਨ ਸਮ provinces and cities, and we are going to talk about Alberta, Quebec and most of the Atlantic provinces. So higher than average gains are expected in Alberta. ਇੱਥੇ ਮਕਾਨਾਂ ਦੀ ਕੀਮਤਾਂ ਵੈਸੇ ਹੀ ਬੜੀਆਂ ਸਸਤੀਆਂ ਨੇ। ਹੁਣ ਜਦੋਂ ਟੋਰਾਂਟੋ ਤੋਂ ਮਕਾਨ ਵੇਚ ਕੇ ਕੋਈ ਬੰਦਾ ਇੱਧਰ ਮੂਵ ਕਰਦਾ, ਕਿਉਂਕਿ ਮੂਵਮੈਂਟ ਬਹੁਤ ਜ਼ਿਆਦਾ ਹੋ ਰਹੀ ਹੈ, ਉਹਨਾਂ ਨੂੰ ਉਹਨਾਂ ਦੇ ਜਿਹੜੇ 3.5, 4.5, 5.5 ਲੱਖ ਪ੍ਰਾਈਜ਼ ਆ ਉਹ ਮਜ਼ਾਕ ਜਿਹੇ ਲੱਗਦੇ ਤੇ ਉਹਦਾ ਫਾਇਦਾ ਉਠਾ ਕੇ ਉਹਨਾਂ ਨੂੰ ਉਹੀ ਮਕਾਨ ਜਿਹੜੇ ਆ ਮਹਿੰਗੇ ਵੇਚੇ ਜਾ ਰਹੇ ਆ। which shouldn't happen, but this is what is going on. ਠੀਕ ਹੈ ਜੀ। ਅਸੀਂ ਇੱਥੇ ਮਕਾਨ ਜਿਹੜਾ ਦੇਖਦੇ ਹਾਂ ਕਿ $1 ਮਿਲੀਅਨ ਦਾ ਹੈ, ਅਲਬਰਟਾ ਦੇ ਵਿੱਚ ਉਹੀ ਤੁਹਾਨੂੰ ਮਕਾਨ ਜਿਹੜਾ ਸ਼ਾਇਦ 395 ਦਾ 390 ਦਾ ਮਿਲ ਜੇ। ਅਸੀਂ ਕਹਿੰਦੇ ਯਾਰ ਕਮਾਲ ਹੋ ਗਈ, ਇਹਦੇ ਦੇ ਇਹਨੂੰ $5 ਲੱਖ, ਸਾਨੂੰ ਫਾਇਦਾ ਇਹਦੇ 'ਚ ਬੈਨੀਫਿਟ ਆ। ਵੀ ਸਟਿਲ ਹੈਵ ਸਮ ਮਨੀ। ਪਰ ਜੇ ਥੋੜ੍ਹਾ ਵਾਈਜ਼ਲੀ ਕੰਮ ਕਰੋਗੇ ਤਾਂ ਮੇਰੇ ਖਿਆਲ ਤੁਹਾਨੂੰ ਪਤਾ ਲੱਗ ਜੂਗਾ ਕਿ ਮਕਾਨਾਂ ਦੀ ਕੀਮਤਾਂ ਕਿੱਦਾਂ ਚੇਂਜ ਹੋ ਰਹੀਆਂ। ਸੋ ਹਾਇਰ ਦੈਨ ਐਵਰੇਜ price gains are expected in Alberta, Quebec and most of the Atlantic provinces. ਹਾਲਾਂਕਿ ਜਿਹੜਾ ਕ੍ਰਿਆ ਹੈਗਾ ਉਹ ਇਹ ਅਹਿਸਾਸ ਦੇ ਰਿਹਾ ਸਾਨੂੰ ਸਾਰਿਆਂ ਨੂੰ। ਕ੍ਰਿਆ data is suggesting that the prices ਹੈਗੇ in British Columbia and Ontario are going to flat out. They will stay normal. ਜਿੱਥੇ ਹੈਗੇ ਉੱਥੇ ਖੜੇ ਰਹਿਣਗੇ, ਕੋਈ ਫਰਕ ਨਹੀਂ ਪੈਣ ਵਾਲਾ। So for again pocket to pocket, street to street, area to area, things are very different. ਸੁਣੇ ਜੈਨਰਿਕ ਸਟੇਟਮੈਂਟ ਹੈ, ਕੈਨੇਡੀਅਨ ਰੀਅਲ ਸਟੇਟ ਐਸੋਸੀਏਸ਼ਨ ਬਹੁਤ ਵੱਡਾ ਜਿਹੜਾ ਏਰੀਆ ਉਹਨੂੰ ਕਵਰ ਕਰਦਾ, ਐਂਡ ਅਕੋਰਡਿੰਗ ਟੂ ਦੈਟ ਇਹਦੇ ਕਿੱਥੇ ਕਿੱਥੇ ਪ੍ਰਾਈਸ ਚੇਂਜ ਹੋ ਰਹੇ ਹੈ। ਸੋ ਇਟ ਮੇ ਨਾਟ ਬੀ ਰੈਲੇਵੈਂਟ ਟੂ ਪੀਪਲ ਹੂ ਆਰ ਲਿਵਿੰਗ ਇਨ ਓਨਟਾਰੀਓ। ਓਨਟਾਰੀਓ ਦੇ ਵਿੱਚ ਵੀ ਤੁਹਾਨੂੰ ਪਤਾ ਕਿ ਸਿਟੀਜ਼ ਬਹੁਤ ਦੂਰ ਦੂਰ ਤੱਕ ਬੈਠੀਆਂ ਨੇ। ਸੋ ਕਾਊਂਟੀਜ਼ ਹੈਗੀਆਂ, ਸਿਟੀਜ਼ ਹੈਗੀਆਂ, ਡਿਫਰੈਂਟ ਥਿੰਗਸ, ਡਿਫਰੈਂਟ ਏਰੀਆਜ਼। that's going to happen. So I don't think greater Toronto area ਜਿਹੜਾ ਉਹਦੇ 'ਚ ਰੇਟ ਫਲੈਟ ਰਹਿਣਗੇ। I am pretty confident ਕਿ things may change a bit. How much it remains to be seen. ਕਿਉਂਕਿ ਜਿਹੜਾ ਮੁੱਖ ਮੁੱਦਾ ਹੈਗਾ ਉਹ ਹੈਗਾ ਕੁਆਲੀਫਿਕੇਸ਼ਨ ਦਾ। Today if you can afford a house, this is the best time to purchase. Rates are normal, very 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 low to down to earth. So I think this market may not be repeated again. So, and I know some people are getting hurt and that is unfortunate. I can only sympathize with them. But the problem is we bought way expensive. We never try to stop it. So higher than average gains are expected in some provinces such as Alberta, Quebec and some provinces of Atlantic Ontario. Atlantic provinces, sorry, not Atlantic provinces. Kriya predicts that British Columbia and Ontario will stay flat. Despite the pullback in home prices, high interest rates have essentially cancelled out any benefit in affordability for buyers. This is as per many observers. ਕਿ ਬੇਸ਼ੱਕ ਕੀਮਤਾਂ ਘਟੀਆਂ ਨੇ ਪਰ ਇੰਟਰਸਟ ਰੇਟ ਦੇ ਕਰਕੇ ਅਫੋਰਡੇਬਿਲਿਟੀ ਜਿਹੜੀ ਆ ਉਹ ਰਹੀ ਨਹੀਂ ਗਈ। ਤੇ ਅਫੋਰਡੇਬਿਲਿਟੀ ਨਾ ਰਹਿਣ ਦਾ ਪੰਗਾ ਇਹ ਹੈ ਕਿ ਮਕਾਨ ਬੇਸ਼ੱਕ ਘਟੇ ਆ ਪਰ ਬਾਈ ਕਰਨ ਦੀ ਕਪੈਸਿਟੀ ਜਿਹੜੀ ਹੈ ਲੋਕਾਂ ਦੀ ਘਟ ਗਈ ਹੈ। RBC ਇਕੋਨੋਮਿਸਟ ਇਹ ਨੋਟ ਕਰਦੇ ਆ ਕਿ ਜਿਹੜੀ ਕੋਈ ਪ੍ਰਾਈਸ ਰਿਕਵਰੀ ਹੋਊਗੀ, ਜੇ ਹੋਈ ਤਾਂ ਉਹਨੇ ਅਫੋਰਡੇਬਿਲਿਟੀ ਇਸ਼ੂ ਕਰਕੇ ਲਟਕ ਜਾਣਾ। ਜਦ ਮਕਾਨ ਬਾਏ ਕਰਨ ਵਾਲੇ ਨਹੀਂ ਰਹਿਣਗੇ ਤਾਂ ਮਕਾਨਾਂ ਦੀ ਕੀਮਤਾਂ ਕਿੱਦਾਂ ਉੱਪਰ ਚਲੇ ਜਾਣਗੀਆਂ।
Affordability is the main problem at this time. जब तक affordability control नहीं होंदी, it's not going to happen. So this is as per RBC economist observation. National Bank ਦੀ ਜਿਹੜੀ ਹਾਊਸਿੰਗ ਅਫੋਰਡੇਬਿਲਟੀ ਮੋਨੀਟਰ ਹੈ ਇੱਕ ਜੀ, ਉਹਨੇ ਵੀ ਕਿਹਾ ਕਿ ਸਿਗਨੀਫੀਕੈਂਟ ਡਿਟੀਰੀਓਰੇਸ਼ਨ ਹੋਈ ਹੈ ਅਫੋਰਡੇਬਿਲਟੀ ਦੇ ਵਿੱਚ। ਇੱਕ ਕਲਾਸ ਵਾਲਾ ਮੋਨੀਟਰ ਨਹੀਂ ਜਿਹੜਾ ਸਾਡੇ ਸਕੂਲਾਂ 'ਚ ਹੁੰਦਾ ਸੀਗਾ, ਇਹ ਮੋਨੀਟਰ ਹੈ ਅ ਗਰੁੱਪ ਆਫ ਪੀਪਲ who monitor where the prices are going, where affordability is leading to. So ਉਹ ਕਹਿੰਦੇ ਆ ਨੈਸ਼ਨਲ ਬੈਂਕ ਦੇ ਜਿਹੜੇ ਹਾਊਸਿੰਗ ਅਫੋਰਡੇਬਿਲਟੀ ਮੋਨੀਟਰ ਹੈਗਾ, ਉਹਦੇ ਹਿਸਾਬ ਨਾਲ ਅਫੋਰਡੇਬਿਲਟੀ ਜਿਹੜੀ ਆ ਬਹੁਤ ਹੀ ਜ਼ਿਆਦਾ ਡਿਟੀਰੀਓਰੇਟ ਹੋ ਗਈ ਹੈ ਤੀਜੇ ਕੁਆਟਰ ਤੱਕ ਦੀ ਰੀਡਿੰਗ ਹੈ, ਜਿਹੜੀ ਕਿ ਕੋਇਨਸਾਈਡ ਕਰਦੀ ਹੈ ਵਿਦ ਅ ਪੀਕ ਇਨ ਬੌਂਡ ਯੀਲਡ। ਤੇ ਬੌਂਡ ਯੀਲਡ ਜਦੋਂ ਪੀਕ ਹੁੰਦੀ ਆ, ਠੀਕ ਹੈ, ਤਾਂ ਫਿਕਸਡ ਇੰਟਰਸਟ ਰੇਟ ਵੀ ਜਿਹੜੇ ਆ ਉਹ ਅਕੋਰਡਿੰਗਲੀ ਉਹ ਵੀ ਪੀਕ ਹੋ ਜਾਂਦੇ ਆ, ਕਿਉਂਕਿ ਉਹ ਵੀ ਵਧੇ ਸੀਗੇ, ਹੁਣ ਉਹ ਵੀ ਥੱਲੇ ਆ ਗਏ ਆ। ਸੋ ਇਹ ਕੋਇਨਸਾਈਡ ਕੀਤੀ ਹੈ ਬੌਂਡ ਯੀਲਡ ਦੇ ਵਿੱਚ, ਫਿਕਸਡ ਰੇਟ ਦੇ ਵਿੱਚ। ਕਿਹਦੇ ਨਾਲ ਕੋਈ ਫਰਕ ਪਊਗਾ? ਰੇਟ ਘਟੇ ਆ ਫਿਕਸਡ ਰੇਟ ਦੇ। ਅਫੋਰਡੇਬਿਲਟੀ ਇੰਡੈਕਸ ਜਿਹੜਾ ਉਹ ਘਟਿਆ। ਇਹ ਗੱਲ ਨੂੰ ਤੁਸੀਂ ਯਾਦ ਰੱਖਿਓ, ਤੁਸੀਂ ਮਕਾਨ ਵੇਚ ਰਹੇ ਹੋ ਜਾਂ ਖਰੀਦ ਰਹੇ ਹੋ। ਦਿਸ ਇਜ਼ ਐਨ ਇੰਪੋਰਟੈਂਟ ਫੈਕਟਰ। ਕਹਿੰਦੇ ਆ ਕਿ while still rising income was a partial offset in the third quarter, it did little to assuage the situation। ਕਿ ਜਿਹੜੇ ਇਨਕਮ ਵਧੀ ਹੈ ਲੋਕਾਂ ਦੀ, ਪਰ ਇਹਨੇ ਸਿਚੁਏਸ਼ਨ ਨੂੰ ਇੰਨਾ ਫਾਇਦਾ ਨਹੀਂ ਦਿੱਤਾ ਜਿੰਨਾ ਦੇਣਾ ਚਾਹੀਦਾ ਸੀਗਾ, ਹੋਇਆ ਨਹੀਂਗਾ। ਅੱਗੇ ਜਾ ਕੇ ਜਿਹੜਾ ਅਫੋਰਡੇਬਿਲਟੀ ਦੀ ਜਿਹੜੀ ਲੁੱਕ ਹੈਗੀ ਆ, ਉਹ ਕਹਿੰਦੇ ਆ ਬੜੀ ਸੈਡ ਹੋਣ ਵਾਲੀ ਹੈ। ਅਨਫੋਰਚੂਨੇਟਲੀ ਦਿਸ ਇਜ਼ ਦ ਟਰੂਥ। ਸਮ ਪੀਪਲ will tell me that why you talk negative. I don't talk negative, I'm just projecting the data I see from the mortgage side and from the real estate side. So the situation can be very sad in the coming months because affordability is deteriorating very fast. ਜਿਹੜੀ ਅਗਲੇ ਲਾਸਟ ਕੁਆਟਰ ਜਿਹੜਾ ਸਾਲ ਦਾ ਗਿਆ, ਉਹਦੇ 'ਚ ਬੜੀ ਮਾੜੀ ਅਫੋਰਡੇਬਿਲਟੀ ਹੋਈ ਆ, ਹੋਣ ਵਾਲੀ ਹੈ। ਜਦੋਂ ਰਿਪੋਰਟ ਆਈ ਸਾਨੂੰ ਪਤਾ ਲੱਗ ਜਾਊਗਾ। ਸੋ ਇਹ ਜਿਹੜਾ ਡੇਟਾ ਹੈਗਾ, ਇਹ ਸਾਡਾ ਅਸੀਂ ਡਿਫਰੈਂਟ ਸੋਰਸਿਸ ਤੋਂ ਕਲੈਕਟ ਕਰਦੇ ਹਾਂ, ਐਂਡ ਵੀ ਬਿਲੀਵ the sources are very legit, but without any representation and warranty. This is what I keep saying all the time. Please go to your professional, sit down with them, spend time, or if you observe market, spend time as much as you can and then make your decision. The data I can tell you is from very legit sources, I can tell you that. But just to protect my license, I will keep adding the disclaimer. So kitchener ਵਾਲਿਆਂ ਵਾਸਤੇ ਖਬਰ ਚੰਗੀ ਹੋ ਸਕਦੀ ਹੈ ਕਿ ਮਾੜੀ, ਇਹਦਾ ਟਾਈਮ ਹੀ ਦੱਸੂਗਾ। ਕੁਝ ਬੰਦੇ ਸ਼ਾਇਦ ਰੋਲਾ ਪਾਉਣਗੇ, ਕੁਝ ਬੰਦੇ ਕਹਿਣਗੇ ਨਹੀਂ ਜੀ ਬਹੁਤ ਵਧੀਆ ਕਰ ਲਿਆ। ਸੋ ਇਹਦੇ ਬਾਰੇ ਤਾਂ ਹੁਣ ਆਪੋ ਆਪਣੇ ਅੰਦਾਜ਼ੇ ਹੈ, ਤੇ ਇਹਦੇ ਬਾਰੇ ਅਸੀਂ ਜ਼ਰੂਰ ਗੱਲ ਕਰਾਂਗੇ ਕਿ ਕਿਚਨਰ ਵਾਟਰਲੂ ਬਾਰੇ ਕੀ ਗੱਲਾਂ ਹੋ ਰਹੀਆਂ। ਕਹਿੰਦੇ ਆ ਕਿ ਕੋਈ 13 ਇਟਸ ਅ ਬਿਗ ਨੰਬਰ ਹੈ ਜੀ, ਕੋਈ 13 ਹੁਣ ਜਿਹੜੇ ਬੰਦੇ ਉੱਥੇ ਰਹਿੰਦੇ ਆ ਵਾਟਰਲੂ ਦੇ ਵਿੱਚ, ਉਹਨਾਂ ਨੂੰ ਸ਼ਾਇਦ ਪਤਾ ਹੀ ਲੱਗ ਗਿਆ ਹੋਣਾ ਕਿ ਮੈਂ ਕੀ ਕਹਿਣਾ ਨਾ, ਕਿ ਜਿਹੜੇ ਬੰਦੇ ਉੱਥੇ ਰਹਿੰਦੇ ਆ ਉਹਨਾਂ ਨੂੰ ਸ਼ਾਇਦ ਇਹ ਜਾਣ ਕੇ ਚੰਗਾ ਲੱਗੂਗਾ, ਤੇ ਬੜਿਆਂ ਨੂੰ ਜਿਹੜੇ ਬੰਦੇ ਆਪਣੇ ਮਾਰਕੀਟ ਦੇ ਵਿੱਚ ਜਿਨ੍ਹਾਂ ਨੂੰ ਪ੍ਰੋਬਲਮ ਆ ਰਹੀ ਹੈ ਮਕਾਨ ਖਰੀਦਣ ਦੇ ਵਿੱਚ ਜਾਂ ਦਿੱਕਤਾਂ 'ਚ ਘੁੰਮ ਰਹੇ ਆ, ਉਹਨਾਂ ਨੂੰ ਹੋ ਸਕਦਾ ਕਿ ਯਾਰ this is fantastic. So I hope the news I'm going to share is really fantastic for many of you. So ਖਬਰ ਕੀ ਹੈਗੀ ਆ, ਉਹਦੀ ਫੋਟੋਜ਼ ਤੁਹਾਡੇ ਨਾਲ ਲਗਾ ਦਿੱਤੀ ਹੈ। ਸੋ ਇਹਦੇ ਹਿਸਾਬ ਨਾਲ ਕਿ 13 ਟਾਵਰ ਪ੍ਰਪੋਜ਼ ਕੀਤੇ ਗਏ ਹੈ ਵਾਟਰਲੂ ਦੇ ਵਿੱਚ, ਜਿੱਥੇ ਪਹਿਲਾਂ ਵਾਟਰਲੂ ਸਟੀਲ ਫੈਕਟਰੀ ਹੋਇਆ ਕਰਦੇ ਸੀ। So 13 towers have been proposed on site of former Waterloo steel factory. So ਇੱਕ ਕੰਪਨੀ ਹੈ ਜੀ ਜਿਹਦਾ ਨਾਮ ਹੈ ਪ੍ਰਿਕਾ ਔਰ ਪ੍ਰੀਸਾ, I don't know how you say it. It's called PRICA. So Prisa Global Enterprises, a major student landlord. ਸਮਝ ਗਏ ਮੈਂ ਕਿੱਧਰ ਨੂੰ ਜਾ ਰਿਹਾ।
So PRISA Global Enterprise, a major student landlord, has unveiled a proposal to put 13 residential towers from 8 to 30 stories in Waterloo on the 5-hectare site of the former Clamor Steelcraft plant, ਜਿਹੜਾ ਕਿ 2019 ਦੇ ਵਿੱਚ ਸੀਗਾ। ਸੋ ਵਾਟ ਡੂ ਯੂ ਥਿੰਕ, ਇਜ਼ ਇਟ ਅ ਗ੍ਰੇਟ ਨਿਊਜ਼? 13 ਟਾਵਰ ਪ੍ਰਪੋਜ਼ ਕੀਤੇ ਆ ਕਿ 13 ਟਾਵਰ ਸਾਨੂੰ ਬਣਾਉਣ ਦੀ ਆਗਿਆ ਦੇ ਦਿਓ। ਇਸ ਸਿਟੀ ਤੋਂ ਮੰਗ ਕੀਤੀ ਗਈ ਆ, ਪ੍ਰਪੋਜ਼ਲ ਪਾਇਆ ਗਿਆ ਕਿ 13 ਟਾਵਰਸ 8 ਸਟੋਰੀ ਤੋਂ ਲੈ ਕੇ 30 ਸਟੋਰੀ ਤੱਕ ਕਿੰਨੇ ਪ੍ਰਪੋਜ਼ ਕੀਤੇ ਆ? ਪ੍ਰਾਈਸਾ ਔਰ ਪ੍ਰਾਈਕਾ ਔਰ ਪ੍ਰੀਕਾ, ਰੱਬ ਜਾਣੇ ਕੀ ਆ, ਪ੍ਰਿਕ ਨਹੀਂ ਗਾ। ਸੋ ਪ੍ਰੀਕਾ ਗਲੋਬਲ ਐਂਟਰਪ੍ਰਾਈਜ਼ਿਸ, ਅ ਮੇਜਰ ਸਟੂਡੈਂਟ ਲੈਂਡਲੋਰਡ। ਸੋ ਇਹ ਕਹਿੰਦੇ ਜੀ 13 ਟਾਵਰ ਬਣਾਉਣੇ ਆ 8 ਸਟੋਰੀ ਤੋਂ ਲੈ ਕੇ 30 ਸਟੋਰੀ ਤੱਕ। 5 ਹੈਕਟੇਅਰ ਸਾਈਟ ਆ ਜੀ। ਕੋਈ ਕਲੈਮਰ ਸਟੀਲ ਕਰਾਫਟ ਪਲਾਂਟ ਹੁੰਦਾ ਸੀ ਸਟੀਲ ਦਾ, ਜਿਹੜਾ ਕਿ 2019 ਤੋਂ ਸ਼ਟ ਡਾਊਨ ਕਰ ਦਿੱਤਾ ਗਿਆ। ਉਹਦੀ ਜਿਹੜੀ ਪਿਕਚਰ ਹੈ ਤੁਹਾਡੇ ਸਾਹਮਣੇ ਸੀ ਸਕਰੀਨ 'ਤੇ ਲਗਾਈ ਹੈ, ਉਹਦਾ ਜਿਹੜਾ ਪੂਰਾ ਇਮੇਜ ਹੈ ਇਹ ਤੁਹਾਡੇ ਸਾਹਮਣੇ ਅਸੀਂ ਸਕਰੀਨ ਦੇ ਉੱਤੇ ਫਿਰ ਤੁਹਾਨੂੰ ਦੇ ਦਾਂ। ਸੋ ਲੁੱਕ ਐਟ ਹਾਊ ਬਿਊਟੀਫੁਲ ਦਿਸ ਲੁਕਸ। ਤੇ ਜੇ ਇਹ ਬਣ ਗਈ ਤਾਂ ਮੈਂ ਕਹਿੰਦਾ ਜੀ ਬੱਲੇ ਬੱਲੇ ਹੋ ਜਾਣੀ ਸਾਰਿਆਂ ਦੀ। ਸੋ ਇਫ ਦੇ ਮੇਕ ਇਟ, ਨਥਿੰਗ ਲਾਈਕ ਇਟ। ਸੋ ਇਹ ਜਿਹੜੇ ਹੈਗੇ ਆ ਇਹ ਬਣਨ ਲਈ ਪ੍ਰੋਜੈਕਟ ਭੇਜਿਆ ਗਿਆ ਕਿਹਦੇ ਕੋਲ? ਵਾਟਰਲੂ ਰੀਜਨ ਦੇ ਕੋਲ। ਸੋ ਲੈਟਸ ਹੋਪ ਦੈਟ ਦੇ ਅਪਰੂਵਡ ਇਟ। ਕਹਿੰਦੇ ਜੇ ਅਪਰੂਵ ਹੋ ਜਾਂਦਾ ਪ੍ਰੋਜੈਕਟ ਤੇ ਬਣ ਜਾਂਦਾ 5000 ਲੋਕੀ ਜਿਹੜੇ ਆ ਇਹਦੇ 'ਚ ਰਹਿ ਸਕਦੇ ਆ, ਜਿਹੜੀ ਕਿ ਐਟ 446 ਅਲਬਰਟ ਸਟਰੀਟ ਨਾਰਥ ਆਫ ਕੋਲੰਬੀਆ ਸਟਰੀਟ ਵੈਸਟ। ਸੋ ਅਸੀਂ ਤੁਹਾਨੂੰ ਇਸ ਪ੍ਰੋਜੈਕਟ ਬਾਰੇ ਸਮੇਂ ਦਰ ਸਮੇਂ ਜਾਣਕਾਰੀ ਜ਼ਰੂਰ ਦਿੰਦੇ ਰਹਾਂਗੇ। ਸੋ ਇਹ ਜਿਹੜਾ ਪ੍ਰੋਜੈਕਟ ਆ ਇਹ ਵਾਟਰਲੂ ਜਿਹੜਾ ਪੁਰਾਣਾ ਕੋਈ ਸਟੀਲ ਪ੍ਰੋਜੈਕਟ ਸੀਗਾ ਉੱਥੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਕਹਿੰਦੇ ਆ ਇਹ ਜਿਹੜਾ ਪ੍ਰੋਜੈਕਟ ਹੈ ਦਾ ਪ੍ਰਾਈਕਾ ਪ੍ਰੋਜੈਕਟ ਫੋਲੋਜ਼ 3 ਕੰਪੈਰੇਬਲ ਪ੍ਰਪੋਜ਼ਲਸ ਬਾਈ ਵੇਰੀਅਸ ਡਿਵੈਲਪਰਸ ਟੂ ਐਡ 33 ਟਾਵਰਸ। ਹੋਰ ਵੀ ਹੈਗੇ ਆ ਡਿਵੈਲਪਰ ਜਿਹੜੇ ਕਿ 33 ਟਾਵਰ ਹੋਰ ਬਣਾਉਣਾ ਚਾਹੁੰਦੇ ਆ ਵਿਦ ਆਲਮੋਸਟ 10,000 ਅਪਾਰਟਮੈਂਟਸ ਟੂ 3 former industrial or commercial sites along King Street North and Northfield Drive West. ਉੱਧਰ ਹੀ। ਸੋ 33 ਟਾਵਰ। ਸੋ ਇਹਦੇ ਨਾਲ ਟੁਗੈਦਰ ਦਿਸ 4 ਇਨਫਿਲ ਡਿਵੈਲਪਮੈਂਟ, ਇਹ 3 ਸਾਈਟ ਹੈਗੇ ਆ। 3 ਸਾਈਡ ਇਹ ਜਿਹੜੇ ਕਿ ਇੰਡਸਟਰੀ ਸਾਈਡ ਹੈਗੇ ਅਲੋਂਗ ਕਿੰਗ ਸਟਰੀਟ ਨਾਰਥ ਐਂਡ ਨਾਰਥਫੀਲਡ ਡਰਾਈਵ ਵੈਸਟ, ਪਲੱਸ ਜਿਹੜਾ ਆਪਾਂ ਇੱਕ ਹੁਣ ਪਹਿਲਾਂ ਗੱਲ ਕਰਕੇ ਹਟੇ ਆ ਕਲੈਮਰ ਸਟੀਲ ਕਰਾਫਟ ਵਾਲਾ। ਇਹ ਚਾਰੇ ਜਿਹੜੇ ਸਾਈਟ ਕਹਿੰਦੇ ਆ ਇਹ ਜਿਹੜੀ ਰੀਡਿਵੈਲਪਮੈਂਟ ਹੈਗੀ ਆ ਇਹਦੇ ਨਾਲ ਬਣਨਗੇ 46 33 plus 13 46 towers containing 12,714 dwellings. Huge number. 12,714 ਮਕਾਨ ਅਪਾਰਟਮੈਂਟ ਜਿਹੜੇ ਆ ਇਹਨਾਂ ਟਾਵਰਾਂ ਜਿਹੜੇ 46 ਟਾਵਰ ਬਣਨ ਦਾ ਪ੍ਰੋਜੈਕਟ ਸਬਮਿਟ ਕੀਤਾ ਜਾ ਰਿਹਾ ਉੱਥੇ ਰਹਿ ਸਕਦੇ ਆ, which is almost 80% of the housing target Waterloo aims to achieve by 2031. ਅੱਜ ਦੀ ਡੇਟ ਦੇ ਵਿੱਚ ਉਹ ਬਹੁਤ ਪਿੱਛੇ ਚੱਲ ਰਿਹਾ ਟਾਰਗੇਟ ਤੋਂ। ਤੇ ਜੇ ਪ੍ਰੋਜੈਕਟ ਨੂੰ ਪਾਸ ਕਰ ਦਿੰਦਾ ਤਾਂ ਯਕੀਨ ਮੰਨਿਓ 80% ਤੇ ਚਲਾ ਜਾਂਦਾ। ਕੋਈ 18,000 ਲੋਕੀ ਜਿਹੜੇ ਆ ਇੱਥੇ ਰਹਿ ਸਕਦੇ ਆ। 18,000। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜਿਹੜੀ ਡਿਵੈਲਪਮੈਂਟ ਸਲੋ ਡਾਊਨ ਹੋਈ ਹੈ ਵਾਟਰਲੂ ਦੇ ਵਿੱਚ, ਜਿਹੜਾ ਪ੍ਰੋਵਿੰਸ ਵੱਲੋਂ ਡਿਟਰਮਿਨ ਕੀਤਾ ਗਿਆ ਕਿ ਹਾਊਸਿੰਗ ਟਾਰਗੇਟ ਇੰਨਾ ਹੋਣਾ ਚਾਹੀਦਾ 2023 ਦਾ, ਇਹ ਬਹੁਤ ਪਿੱਛੇ ਆ ਵਾਟਰਲੂ। ਇਹਦੇ ਕਰਕੇ ਜਿਹੜੀ ਸਿਟੀ ਹੈ ਉਹਨੂੰ ਸ਼ਾਇਦ $4 ਮਿਲੀਅਨ ਜਿਹੜੀ ਏਡ ਮਿਲਣੀ ਸੀਗੀ ਪ੍ਰੋਵਿੰਸ਼ੀਅਲ ਫੰਡਿੰਗ ਦੀ, ਉਹ ਸ਼ਾਇਦ ਨਾ ਮਿਲੇ। ਇਟਸ ਔਨ ਦਾ ਪਾਥ, ਕਿਉਂਕਿ ਉਹ ਟਾਰਗੇਟ ਪੂਰਾ ਨਹੀਂ ਕਰ ਸਕੇ 2023 ਦੇ ਵਿੱਚ। ਸੋ ਹੋ ਸਕਦਾ ਕਿ ਇਹਨੂੰ 4 ਮਿਲੀਅਨ ਨੂੰ ਉਹ ਮਿਸ ਕਰ ਜਾਣ। ਪਰ ਜੇ ਇਹ ਪ੍ਰੋਜੈਕਟ ਕਰ ਲੈਣ ਤੇ ਹੋ ਸਕਦਾ ਕਿ ਭਾਈ
ਵਾਰੇ ਨਿਆਰੇ ਹੋਏ ਹਨ, $4 ਮਿਲੀਅਨ ਮਿਲ ਜੇ। ਸੋ ਇਸ ਗੋਲ ਨੂੰ ਅਚੀਵ ਕਰਨ ਵਾਸਤੇ ਜਿਹੜਾ ਕਿ 16,000 ਮਕਾਨਾਂ ਨੂੰ ਬਾਈ 2031 ਐਡ ਕਰਨਾ। ਵਾਟਰਲੋ ਨੂੰ ਆਪਣੀ ਕੰਸਟਰਕਸ਼ਨ ਦਾ ਜਿਹੜਾ ਪੇਸ ਆ ਉਹ ਦੁੱਗਣਾ ਕਰਨਾ ਪੈਣਾ 2016 ਤੋਂ ਬਾਅਦ। ਦੂਸਰੇ ਪਾਸੇ ਜਿਹੜੇ ਸਾਡੇ ਜੇ ਆਪਾਂ ਹੁਣ ਟੋਰਾਂਟੋ ਦੀ ਗੱਲ ਕਰੀਏ, ਆਪਣੇ ਮੇਅਰ ਓਲੀਵੀਆ ਚੋ ਨੇ ਕਿਹਾ ਕਿ ਜਿਹੜਾ ਟੈਕਸ ਹਾਈਕ ਜਿਹੜਾ ਕੀਤਾ ਜਾ ਰਿਹਾ ਪ੍ਰੋਪਰਟੀ ਟੈਕਸ ਦੇ ਵਿੱਚ, ਉਹਦੇ 'ਤੇ ਥੋੜ੍ਹੀ ਜਿਹੀ ਕੰਸੀਡਰੇਸ਼ਨ ਕੀਤੀ ਜਾ ਰਹੀ ਹੈ। ਉਹ ਕੰਸੀਡਰੇਸ਼ਨ ਇਹ ਕੀਤੀ ਜਾ ਰਹੀ ਹੈ ਕਿ ਜਿਹੜੀ ਟੋਰਾਂਟੋ ਪ੍ਰੋਪਰਟੀਜ਼ ਹੈਗੀਆਂ ਨੇ, ਜਿਹੜੀਆਂ ਰੈਂਟਲ ਹੈਗੀਆਂ ਨੇ, ਇਨਵੈਸਟਮੈਂਟ ਹੈਗੀਆਂ ਨੇ, ਉੱਥੇ ਸ਼ਾਇਦ ਇੰਨਾ ਜ਼ਿਆਦਾ ਇਨਕਰੀਜ਼ ਨਾ ਕੀਤਾ ਜਾਏ। ਹੋ ਸਕਦਾ ਉਹਨਾਂ ਪ੍ਰੋਪਰਟੀ ਦੇ ਐਕਚੁਅਲੀ ਪ੍ਰੋਪਰਟੀ ਟੈਕਸ ਘਟਾ ਦਿੱਤਾ ਜਾਏ। ਕੈਨੇਡੀਅਨ ਕਲੱਬ ਡਾਊਨਟਾਊਨ ਲੰਚ ਦੇ ਉੱਤੇ ਉਹ ਗੱਲ ਕਰਦੇ ਸੀਗੇ ਮੰਡੇ ਨੂੰ, ਅਤੇ ਉਹਨਾਂ ਨੇ ਕਿਹਾ ਕਿ ਜੀ ਉਹ ਪਲਾਨ ਬਣਾ ਰਿਹਾ ਕਿ ਇੱਕ ਰਿਕਮੈਂਡੇਸ਼ਨ ਬਜਟ ਕਮੇਟੀ ਵੱਲੋਂ ਜਿਹੜੀ ਮਿਲੀ ਆ ਉਹਨੂੰ ਉਹ ਲਾਗੂ ਕਰਨ ਕਿ ਜਿਹੜਾ ਪ੍ਰਪੋਜ਼ ਪ੍ਰੋਪਰਟੀ ਟੈਕਸ ਇਨਕਰੀਜ਼ ਹੈਗਾ ਫॉर ਮਲਟੀ ਰੈਜ਼ੀਡੈਂਸ਼ੀਅਲ ਡਵੈਲਿੰਗ, ਉਹਨੂੰ ਥ੍ਰੈਸ਼ਹੋਲਡ ਤੋਂ ਥੱਲੇ ਲਿਜਾਇਆ ਜਾਏ ਤਾਂ ਕਿ ਲੋਕੀ ਜਿਹੜੇ ਲੈਂਡਲੋਰਡ ਹੈਗੇ ਆ above guideline rent increase ਨਾ ਕਰ ਸਕਣ। ਉਹਨਾਂ ਨੇ if I quote them correctly, it says in order to not have a dramatic increase, ਇਹ ਕਹਿੰਦੇ ਆ ਜੀ in fact that landlords cannot apply for above guideline increases, it needs to be below 3.75%. That's the threshold. So that's where it could be lower, but the exact figure is still being worked out with city staff, and this is as per Miss Cho's statement. So I hope you enjoy the content today. What do you think about it? How do you rate our program? ਤੁਹਾਡੇ ਜਿਹੜੀ ਸਾਨੂੰ ਸਪੋਰਟ ਆ, ਅਸੀਂ ਹਮੇਸ਼ਾ ਉਹਦਾ ਸ਼ੁਕਰਾਨਾ ਕਰਦੇ ਹਾਂ। ਸਾਡਾ ਹੁਣ ਜਿਹੜਾ ਪ੍ਰੋਗਰਾਮ ਸਮਾਪਤੀ ਦਾ ਟਾਈਮ ਹੋ ਗਿਆ ਜੀ, ਅਸੀਂ ਆਪਣੇ ਪ੍ਰੋਗਰਾਮ ਨੂੰ ਖਤਮ ਕਰਾਂਗੇ। ਤੁਹਾਡੇ ਵੱਲੋਂ ਕੋਈ ਸਵਾਲ ਹੋਏ, ਕੋਈ ਗੱਲ ਤੁਸੀਂ ਸਾਨੂੰ ਪੁੱਛਣੀ ਹੋਏ, ਫੀਲ ਫ੍ਰੀ ਟੂ ਆਸਕ ਅਸ। ਸਾਡਾ ਪ੍ਰੋਗਰਾਮ ਜਿਹੜਾ ਇਹ ਟਿਕਟੋਕ ਤੋਂ ਇਲਾਵਾ ਬ੍ਰੌਡਕਾਸਟ ਕੀਤਾ ਜਾ ਰਿਹਾ ਲਿੰਕਡਇਨ ਦੇ ਉੱਤੇ, ਫੇਸਬੁੱਕ 'ਤੇ, YouTube ਦੇ ਉੱਤੇ ਚੈਨਲ ਹੈ PC24 RETV। ਇਸ ਤੋਂ ਇਲਾਵਾ IPTV ਚੈਨਲ ਦੇ ਉੱਤੇ ਪੰਜਾਬੀ ਚੈਨਲ ਕੈਟਾਗਰੀ 'ਚ ਵੌਇਸ ਆਫ ਰੀਅਲ ਐਸਟੇਟ, ਜਾਂ ਫਿਰ ਤੁਸੀਂ ਡਿਪੈਂਡ ਕਰਦਾ ਤੁਸੀਂ ਕਿਹੜਾ ਬਾਕਸ ਯੂਜ਼ ਕਰਦੇ ਹੋ, ਉੱਥੇ PC24 ਰੀਅਲ ਐਸਟੇਟ ਦੇ ਨਾਂ 'ਤੇ ਵੀ ਇਹ ਲਾਂਚ ਕੀਤਾ ਗਿਆ। ਸੋ ਤੁਸੀਂ ਸਾਡੇ ਪ੍ਰੋਗਰਾਮ ਨੂੰ ਉੱਥੇ ਵੀ ਦੇਖ ਸਕਦੇ ਹੋ, ਕਿਉਂਕਿ ਅਸੀਂ ਐਪੀਸੋਡ ਨੂੰ ਰਿਪੀਟ ਕਰਾਂਗੇ ਤਾਂ ਕਿ ਜਿਨ੍ਹਾਂ ਨੇ ਨਹੀਂ ਦੇਖਿਆ ਜਾਂ ਜਿਹੜੇ ਡਿਫਰੈਂਟ ਟਾਈਮ ਜ਼ੋਨ 'ਚ ਹੈਗੇ ਆ ਉਹ ਇਸ ਪ੍ਰੋਗਰਾਮ ਦਾ ਆਨੰਦ ਮਾਣ ਸਕਣ। YouTube ਤਾਂ ਵਰਲਡ ਵਾਈਡ ਉਪਲਬਧ ਆ, ਤੁਸੀਂ ਕਿਤੇ ਵੀ ਦੇਖ ਸਕਦੇ ਹੋ। ਪ੍ਰੋਗਰਾਮ ਸਮਾਪਤ ਕਰਨ ਤੋਂ ਪਹਿਲਾਂ ਅਸੀਂ ਆਪਣੇ ਸਾਰੇ ਉਹਨਾਂ ਭੈਣਾਂ ਭਰਾਵਾਂ ਪਰਿਵਾਰਾਂ ਦੇ ਨਾਲ ਦੁੱਖ ਇਜ਼ਹਾਰ ਕਰਨਾ ਚਾਹਾਂਗੇ, ਆਪਣੀਆਂ ਦਿਲੋਂ ਕੰਡੋਲੈਂਸਿਸ ਭੇਜਣਾ ਚਾਹਾਂਗੇ ਜਿਨ੍ਹਾਂ ਨੇ ਆਪਣੇ ਪਰਿਵਾਰ ਦਾ ਕੋਈ ਜੀ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮਾਂ ਅਨੁਸਾਰ ਗਵਾ ਲਿਆ ਜੀ। ਜਿੰਨੀ ਉਸ ਅਕਾਲ ਪੁਰਖ ਨੇ ਸਾਹਾਂ ਦੀ ਪੂੰਜੀ ਦਿੱਤੀ ਸੀ, ਉਹਨੂੰ ਭੋਗ ਕੇ ਉਹ ਵਾਪਸ ਆਪਣੇ ਘਰ ਜਾ ਪਹੁੰਚੇ ਆ। ਜੋ ਕੰਮ ਉਹਨਾਂ ਦੇ ਲੇਖੇ ਲੱਗੇ ਸੀਗੇ ਉਹ ਨਿਭਾ ਕੇ ਕਾਮਯਾਬੀ ਕਰਕੇ ਆਪਣੇ ਉਸ ਪਰਮਾਤਮਾ ਵੱਡੇ ਘਰ ਚਲੇ ਗਏ ਆ। ਸਾਨੂੰ ਪਤਾ ਬੜੀ ਦੁੱਖ ਦੀ ਘੜੀ ਹੈ ਤੁਹਾਡੇ ਸਾਰਿਆਂ ਵਾਸਤੇ, ਅਸੀਂ ਤੁਹਾਡੇ ਦੁੱਖ ਨੂੰ ਮਹਿਸੂਸ ਕਰ ਸਕਦੇ ਹਾਂ। ਸੋ PC24 ਦਾ ਸਾਰਾ ਅਦਾਰਾ, ਸਾਰੇ ਸਾਡੇ ਗੈਸਟ ਸਪਾਂਸਰ ਜਿਹੜੇ ਆ ਇਸ ਦੁੱਖ ਦੀ ਘੜੀ 'ਚ ਤੁਹਾਡੇ ਨਾਲ ਜੁੜੇ। ਅਸੀਂ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਸੱਚੇ ਪਾਤਸ਼ਾਹ, ਇਹ ਵਾਹਿਗੁਰੂ, ਜਿਹੜੀ ਵਿਛੜੀ ਰੂਹ ਹੈ ਉਹਨੂੰ ਸ਼ਾਂਤੀ ਬਖਸ਼, ਆਪਣੇ ਚਰਨੀ ਰੱਖੀ, ਅਤੇ ਜਿਹੜੇ ਬੰਦਿਆਂ ਨੂੰ ਇਹ ਦੁੱਖ ਦਿੱਤਾ ਉਹਨਾਂ ਦਾ ਦੁੱਖ ਦੂਰ ਕਰੀ, ਅਤੇ ਉਹਨਾਂ ਨੂੰ ਉਦਮ ਦੇਈ, ਹਿੰਮਤ ਬਖਸ਼ੀ ਕਿ ਉਹ ਆਪਣੇ ਇਸ ਦਰਦ 'ਚੋਂ ਉੱਭਰ ਸਕਣ, ਆਪਣੀ ਜ਼ਿੰਦਗੀ ਅੱਗੇ ਵਧਾ ਸਕਣ। ਅੱਗੇ ਲੈਣੀ ਚਾਹਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।